पवित्र लड़ीवार विचार दे विच कल दे रोज तो वार सूही की सलोका नाल महला तीजा ये पावन पवित्र विचार कल दे रोज तो आरंभ हुई है जो आपां कल भी सरवण कीती है। सो सतगुरु पातशाह रहमत करन अज दी पावन पवित्र विचार आरंभ करन तो पहला मन बिरतियां नूं करो जी एकागर देवो असीस कहो जी नानक नाम चढ़दी कला तेरे भाणे सरबत दा भला। सतनाम वाहिगुरु साहिब जी श्लोक महला तीजा सुहब तां सुहागनी जा मन लह सच नाओ सतगुर अपना मनाए लै रूप चढ़ी तां अगला दूजा नाही थाओ सुहब तां सुहागनी जा मन लह सच नाओ सतगुर अपना मनाए लै रूप चढ़ी तां अगला दूजा नाही थाओ ऐसा सिंगार बनाए तू मैला कदे ना होवई अहमस लागै पाओ नानक सुहागन का क्या चिन्ह है अंदर सच मुख उजला कसम माहे समाए महला तीजा लोका वे हों सुहवी सुहावेस करी वेसी सह न पाईऐ कर कर वेस रही नानक तिनी सह पाया जिन्नी गुर की सिख सुनी जो तिस भावै सोतियै इन बिद कंत मिली पौड़ी हुक्मी सृष्ट साजियन बहुपित संसारा तेरा हुक्म न जापी केतड़ा सच्चे अलख अपारा एक नानो तू मेल लै है एक नानो तू मेल लै है गुर शब्द विचारा सच रते से निर्मले हौमै तज विकारा जिस तू मिल है सो तुद मिलै सोई सचयारा सच रते से निर्मले हौमै तज विकारा जिस तू मिल है सो तुद मिलै सोई सचयारा। सतगुरु धन धन साहिब श्री गुरु अमरदास महाराज तीसरे पातशाह अज के जो पावन पवित्र शब्द की बख्शिश कर रहे हैं आप श्लोक ते पौड़ी सरवण की है कल दे रोज जिवें सतगुरु पातशाह जी ने सानू समझाना किया एक ओंकार सतगुर प्रसाद वारसूही की श्लोकां नाल महला तीजा श्लोक महला तीजा सुह वेस दोहागनी पर पिर रावण जाए पिर छोड़िया कर अपने मोही दूजे पाए मिठा करके खाया बहु साधो वध्या रोग शुद्ध पतार हर छोड़िया फिर लगा जाए वियोग
गुरमुख होवै सो पलटिया हर राती साज सिंगार, सहज सच फिर रावया हर नामा उर धार, आग्याकारी सदा सुहागण आप मेली करतार, नानक फिर पाया हर साचा सदा सुहागन नार। दुहागन तो गल सतगुरु पातशाह जी ने शुरू की है। दुहागन तो भाव है वो जीव स्त्री जिहड़ी पति परमात्मा पति अकाल पुरख वाहगुरु नूं कसुंबे दे रंग पिछे छड चुकी होवे। कसुंबे दा रंग सूहा हुंदा है, बहुत चमकीला हुंदा है। पर कल भी समझण दा यतन कीता है कि चार दिनां दा हुंदा है, चमकीला बहुत हुंदा है। जिद्दां कसुंबे दा रंग सूहे रंग दा चार दिनां दा हुंदा है, इसी तरह माया आदि दा रंग ये भी चार दिनां दा हुंदा है पर चमकीला बहुत है। ये शोक रंग हर एक नूं प्रभावित करता है। कोई भी जीव परमात्मा की रहमत तो बगैर गुरु की कृपा तो बगैर इस कसुंबे के रंग तो बच नहीं सकता। वड्डे वड्डे धार्मिक दिखण वाले लोग भी इस कसुंबे के रंग के शिकार हो जाते हैं। जदों उन्होंने अंदर धर्म की कोई सही तरीके की रूपरेखा ना बनी हो, केवल बाहरी तौर पर विखावा हो, अंदर अंदर तो धार्मिक ना हो, कसुंबे का रंग धार्मिक दिसण वाले लोगों को भी लग जाता है। इस करके सतगुरु कहते हैं कि कसुंबे का रंग लग जाना परमात्मा नूं विसार देना, भुला देना, गुरु नूं छड्ड के होर किते जाके अपना श्रद्धा भावना आस्था रख लेनी, ये दुहागण वाले लक्षण ने। तो अखीर सतगुरु पातशाह जी ने जो दुहागण कर दी है उहदे कारण जो उन्हों प्राप्त होंदा है, जिमें मिठा करके खाया बहुत साधों वध्या रोग, शुद्ध पतार हर छोड़िया, शुद्ध खालस परमात्मा अकाल पुरख वाहगुरु छड़ दिता, फिर लगा जाए वियोग ते जन्मा जन्मांतरां दे वियोग जिहड़े कारण पै गए कसुंबे दे रंग दे नाल प्यार पाउण दे कारण। ते जदों इस गल दा गुरु ने ज्ञान करवाया ਤਾਂ ਦੁਹਾਗਣ ਹੋਈ ਜੀਵ ਇਸਤਰੀ ਦਾ ਮਨ ਕਸੁੰਬੇ ਦੇ ਰੰਗ ਵੱਲੋਂ ਮੁੜ ਕੇ ਗੁਰੂ ਦੇ ਚਰਨਾਂ ਦੇ ਵੱਲ ਆਇਆ, ਤਾਂ ਉਹੀ ਦੁਹਾਗਣ ਜੀਵਨ ਵਾਲੀ ਜੀਵ ਇਸਤਰੀ ਸੁਹਾਗਣ ਬਣ ਗਈ। ਇਹੋ ਜਿਹੀ ਸੁਹਾਗਣ ਬਣੀ ਕਿ ਉਹਨੂੰ ਸਦਾ ਜੀਵਤ ਸਹੀ ਸਲਾਮਤ ਰਹਿਣ ਵਾਲਾ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਪਤੀ ਪਰਮੇਸ਼ਰ ਪ੍ਰਾਪਤ ਹੋ ਗਿਆ। ਗੱਲ ਮਨ ਦੇ ਪਲਟਣ ਦੀ ਹੈ। ਜਦੋਂ ਮਨ ਮਾਇਆ ਵਾਲੇ ਪਾਸਿਓਂ ਪਲਟ ਕੇ ਗੁਰੂ ਵਾਲੇ ਪਾਸੇ ਆ ਜਾਂਦਾ ਹੈ ਤਾਂ ਸੁਹਾਗਣਾਂ ਵਾਲੇ ਲੱਛਣ ਬਣ ਜਾਂਦੇ ਆ। ਅਤੇ ਜਦੋਂ ਗੁਰੂ ਵੱਲੋਂ ਪਲਟ ਕੇ ਮਾਇਆ ਆਦਿ ਕਸੁੰਬੇ ਦੇ ਰੰਗ ਵਾਲੇ ਪਾਸੇ ਲੱਗ ਜਾਂਦਾ ਹੈ ਤਾਂ ਦੁਹਾਗਣਾਂ ਵਾਲੇ ਲੱਛਣ ਬਣ ਜਾਂਦੇ ਆ। ਸੋ ਅੱਜ ਦੀ ਵਿਚਾਰ ਦੇ ਵਿੱਚ ਵੀ ਸਤਿਗੁਰੂ ਪਾਤਸ਼ਾਹ ਸਾਨੂੰ ਇਹੀ ਸਮਝਾਉਣਾ ਕਰ ਰਹੇ ਨੇ। ਸਤਿਗੁਰੂ ਬਖਸ਼ਿਸ਼ ਕਰਦੇ ਨੇ, ਸਲੋਕ ਮਹੱਲਾ ਤੀਜਾ, ਸੁਹਬ ਤਾਂ ਸੁਹਾਗਣੀ ਜਾ ਮਨ ਲਹਿ ਸੱਚ ਨਾਓ। ਇਹ ਸੱਚ ਹੈ ਕਿ ਜਦੋਂ ਸੰਸਾਰਕ ਤੌਰ ਦੇ ਉੱਤੇ ਇਸਤਰੀ ਦਾ ਆਨੰਦ ਕਾਰਜ ਹੁੰਦਾ ਹੈ ਉਹਦੇ ਪਤੀ ਦੇ ਨਾਲ, ਤਾਂ ਉਹਨੂੰ ਵੀ ਸੂਹਾ ਰੰਗ ਪਹਿਨਾਇਆ ਜਾਂਦਾ ਹੈ। ਅਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਆ ਕਿ ਇਹ ਅਸਲ ਵਿੱਚ ਹੈ ਤਾਂ ਸੁਹਾਗ ਦੀ ਨਿਸ਼ਾਨੀ। ਜਦੋਂ ਅਸੀਂ ਪਰਮਾਤਮਾ ਦੇ ਮਾਰਗ 'ਤੇ ਚੱਲਣਾ ਹੈ, ਜਦੋਂ ਅਸੀਂ ਪਰਮੇਸ਼ੁਰ ਅਕਾਲ ਪੁਰਖ ਵਾਹਿਗੁਰੂ ਦੇ ਦੱਸੇ ਹੋਏ ਰਸਤੇ 'ਤੇ, ਗੁਰੂ ਦੇ ਦੱਸੇ ਹੋਏ ਰਸਤੇ 'ਤੇ ਚੱਲ ਕੇ ਪਰਮਾਤਮਾ ਨਾਲ ਅਭੇਦ ਹੋਣ ਵਾਲੇ ਮਾਰਗ 'ਤੇ ਚੱਲਣਾ ਹੈ, ਤਾਂ ਸ਼ਿੰਗਾਰ 'ਤੇ ਸਾਡਾ ਹੋਣਾ ਹੈ ਸੁਹਾਗਣਾ ਵਾਲਾ ਹੀ, ਭਾਵ ਨਾਮ ਦਾ ਰੰਗ ਲੱਗੇਗਾ, ਤਾਂ ਹੀ ਤਾਂ ਗੁਰੂ ਦੀ ਕਿਰਪਾ ਹੋਵੇਗੀ ਨਾ। ਪਰ ਇਹ ਰੰਗ ਫਿਰ ਕਸੁੰਬੇ ਵਾਲਾ ਨਹੀਂ ਹੋਵੇਗਾ, ਇਹ ਮਜੀਤ ਦਾ ਪੱਕਾ ਰੰਗ ਹੋਵੇਗਾ। ਉਹ ਫਿਰ ਮਜੀਠ ਦਾ ਰੰਗ ਜਿਹੜਾ ਉਹ ਲੈਂਦਾ ਨਹੀਂ ਹੈ। ਅਤੇ ਸਤਿਗੁਰੂ ਕਹਿੰਦੇ ਆ ਕਿ ਸੁਹਬ ਤਾਂ ਸੁਹਾਗਣੀ, ਸੁਹਬ ਤੋਂ ਭਾਵ ਹੈ ਹੇ ਸੂਹੇ ਵੇਸ ਵਾਲੀਏ, ਹੇ ਧਰਮ ਦੇ ਮਾਰਗ 'ਤੇ ਚੱਲਣ ਵਾਲੀ ਜੀਵ ਇਸਤਰੀ, ਹੇ ਸਤਸੰਗੀ ਜਨੋ, ਤੁਹਾਡਾ ਇਹ ਮਜੀਠ ਦਾ ਰੰਗ ਵੀ ਤਾਂ ਹੀ ਪ੍ਰਵਾਨ ਹੈ ਜੇ ਤੁਸੀਂ ਆਪਣੇ ਮਨ ਤੋਂ ਪਰਮਾਤਮਾ ਦਾ ਨਾਮ ਗੁਰੂ ਦਾ ਨਾਮ ਮੰਨ ਕੇ ਚੱਲੋਗੇ। ਤਾਂ ਸਤਿਗੁਰੂ ਪਾਤਸ਼ਾਹ ਬਖਸ਼ਿਸ਼ ਕਰਦੇ ਨੇ
ਕਿ ਸੂਹਬ ਤਾਂ ਸੁਹਾਗਣੀ ਜਾਂ ਮਨ ਲਹਿ ਸੱਚ ਨਾਓ। ਮਨ ਲਹਿ ਤੋਂ ਭਾਵ ਮਨ ਤੋਂ ਮੰਨ ਲਈਏ, ਸਾਡੇ ਮਨ ਨੂੰ ਨਾਮ ਦਾ ਰੰਗ ਲੱਗ ਜਾਵੇ, ਪਰਮਾਤਮਾ ਦੀ ਬਖਸ਼ਿਸ਼ ਵਰਤਣੀ ਸ਼ੁਰੂ ਹੋ ਜਾਵੇ, ਅਸੀਂ ਆਪਣੇ ਮਨੋ ਜੋ ਗੁਰੂ ਸਾਹਿਬ ਦੀ ਸਿੱਖਿਆ ਦੇਖਿਆ ਹੈ ਉਹਦੇ ਅਨੁਸਾਰ ਚੱਲਣਾ ਸ਼ੁਰੂ ਕਰ ਦਈਏ, ਤਾਂ ਕਹਿੰਦੇ ਨੇ ਕਿ ਤੁਹਾਡਾ ਸੁਹਾਗ ਭਾਗ ਪ੍ਰਵਾਨ ਚੜ੍ਹੇਗਾ, ਤਾਂ ਗੁਰੂ ਪ੍ਰਵਾਨ ਕਰੇਗਾ। ਸਤਿਗੁਰੂ ਪਾਤਸ਼ਾਹ ਬਖਸ਼ਿਸ਼ ਕਰਦੇ ਨੇ, ਸੂਹਬ ਤਾਂ ਸੁਹਾਗਣੀ ਜਾਂ ਮਨ ਲਹਿ ਸੱਚ ਨਾਓ। ਸਤਿਗੁਰ ਆਪਣਾ ਮਨਾਏ ਲੈ, ਰੂਪ ਚੜੀ ਤਾਂ ਅਗਲਾ ਦੂਜਾ ਨਹੀਂ ਥਾਓ। ਕਹਿੰਦੇ ਨੇ ਕਿ ਜੇ ਤੂੰ ਕਿਤੇ ਆਪਣੇ ਸਤਿਗੁਰੂ ਨੂੰ ਮਨਾ ਲਵੇਂ ਤਾਂ ਤੈਨੂੰ ਬਹੁਤ ਜ਼ਿਆਦਾ ਨਾਮ ਦਾ ਰੰਗ ਚੜ੍ਹੇਗਾ। ਹੁਣ ਸਤਿਗੁਰੂ ਕਿਵੇਂ ਮੰਨਦਾ ਹੈ? ਜੇ ਆਪਾਂ ਸਤਿਗੁਰੂ ਦੀ ਮੰਨੀ, ਸਤਿਗੁਰੂ ਨੇ ਉਦੋਂ ਹੀ ਮੰਨਣਾ ਹੈ ਜਦੋਂ ਅਸੀਂ ਸਤਿਗੁਰੂ ਦੀ ਮੰਨੀ ਸ਼ੁਰੂ ਕਰ ਦਿੱਤੀ। ਸਤਿਗੁਰੂ ਨੂੰ ਅਸੀਂ ਸਾਰੇ ਹੀ ਮੰਨਦੇ ਹਾਂ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ। ਸਤਿਗੁਰੂ ਅੱਗੇ ਨਮਸਕਾਰ ਕਰਦੇ ਹਾਂ, ਸਤਿਗੁਰੂ ਨੂੰ ਰੁਮਾਲ ਸਾਹਿਬ ਭੇਟ ਕਰਦੇ ਹਾਂ, ਸਤਿਗੁਰੂ ਨੂੰ ਕੜਾ ਪ੍ਰਸ਼ਾਦੀਆਂ ਦੇਗਾਂ ਭੇਟਾ ਕਰਦੇ ਹਾਂ, ਸਤਿਗੁਰੂ ਦੇ ਪਰਥਾਏ ਅਸੀਂ ਲੰਗਰ ਲਾਉਂਦੇ ਹਾਂ, ਸਤਿਗੁਰੂ ਨੂੰ ਘਰੇ ਵੀ ਖੜ੍ਹਦੇ ਹਾਂ ਖੁਸ਼ੀ ਗਮੀ ਦੇ ਮੌਕੇ 'ਤੇ। ਇਹ ਸਤਿਗੁਰੂ ਨੂੰ ਮੰਨਣਾ, ਮੰਨਦੇ ਹਾਂ ਅਤੇ ਤਾਂ ਹੀ ਇਹ ਸਾਰਾ ਕੁਝ ਕਰਦੇ ਹਾਂ ਨਾ, ਜਿਹੜਾ ਨਹੀਂ ਮੰਨਦਾ ਉਹ ਨਹੀਂ ਕਰਦਾ। ਪਰ ਸਤਿਗੁਰੂ ਦੀ ਕੋਈ ਕੋਈ ਮੰਨਦਾ, ਅਤੇ ਜਦੋਂ ਅਸੀਂ ਸਤਿਗੁਰੂ ਦੀ ਮੰਨਣੀ ਸ਼ੁਰੂ ਕਰ ਦਿੱਤੀ, ਸਤਿਗੁਰੂ ਨੂੰ ਤਾਂ ਮੰਨਦੇ ਹੀ ਹਾਂ, ਜਿਸ ਦਿਨ ਅਸੀਂ ਸਤਿਗੁਰੂ ਦੀ ਗੱਲ ਵੀ ਮੰਨਣੀ ਸ਼ੁਰੂ ਕਰ ਦਿੱਤੀ ਉਸ ਦਿਨ ਸਤਿਗੁਰੂ ਨੇ ਮੰਨਣਾ ਹੈ। ਉਦਾਹਰਨ ਵਜੋਂ ਸਮਝਣ ਦਾ ਯਤਨ ਕਰੀਏ, ਕੋਈ ਸਾਡਾ ਵੱਡਾ ਬਜ਼ੁਰਗ ਸਿਆਣਾ ਹੈ ਘਰ ਦੇ ਵਿੱਚ, ਆਪਾਂ ਬਹੁਤ ਸੋਹਣਾ ਪਲੰਘ ਮੰਜਾ ਵਿਛਾ ਕੇ ਸੋਹਣੀ ਵਿਛਾਈ ਕਰਕੇ ਉਹਨੂੰ ਉੱਪਰ ਬਿਠਾਉਂਦੇ, ਤਿੰਨ ਵਕਤ ਜਾਂ ਦੋ ਵਕਤ ਜਿਤਨੀ ਵੀ ਉਹਦੀ ਸਮਰੱਥਾ ਹੈ ਉਹਨੂੰ ਪ੍ਰਸ਼ਾਦਾ ਪਾਣੀ ਵੀ ਛਕਾਉਂਦੇ ਹਾਂ, ਪਾਣੀ ਵੀ ਉਹਦੇ ਲਾਗੇ ਰੱਖਦੇ ਹਾਂ, ਜਦੋਂ ਆਵਾਜ਼ ਮਾਰਦਾ ਉਦੋਂ ਆ ਵੀ ਜਾਂਦੇ ਹਾਂ, ਜਿਹੜੀ ਜ਼ਰੂਰਤ ਹੈ ਉਹ ਪੂਰੀ ਕਰਦੇ, ਕੋਈ ਸਹੂਲਤ ਦੀ ਕਮੀ ਨਹੀਂ। ਸਰਦੀ ਗਰਮੀ ਅਨੁਸਾਰ ਉਹਦਾ ਕਮਰਾ ਵੀ ਤਿਆਰ ਕਰਦੇ ਹਾਂ। ਪਰ ਜੇ ਉਹ ਬਾਪੂ ਬਜ਼ੁਰਗ ਜਾਂ ਮਾਤਾ ਆਖੇ ਕਿ ਮੇਰੇ ਕੋਲ ਦੋ ਮਿੰਟ ਬੈਠ ਕੇ ਮੇਰੀ ਗੱਲ ਸੁਣ, ਅਤੇ ਆਪਾਂ ਬਾਹਰ ਨਿਕਲ ਜਾਈਏ ਆਖੇ ਵੀ ਸਾਡੇ ਕੋਲ ਗੱਲ ਸੁਣਨ ਦਾ ਟਾਈਮ ਨਹੀਂ, ਸੇਵਾ ਜਿੰਨੀ ਆਖੋ ਕਰਾਂਗੇ ਪਰ ਗੱਲ ਨਹੀਂ ਸੁਣ ਸਕਦੇ, ਉਸ ਬਜ਼ੁਰਗ ਨੂੰ ਇਹ ਸਾਰਾ ਕੁਝ ਕੀਤਾ ਹੋਇਆ ਚੰਗਾ ਨਹੀਂ ਲੱਗੇਗਾ। ਉਹ ਕਹਿ ਦੇਵੇਗਾ ਕਿ ਮੇਰੇ ਕੋਲ ਬੈਠ ਕੇ ਗੱਲਬਾਤ ਕਰੋ, ਮੈਨੂੰ ਇਸ ਸੇਵਾ ਦੀ ਲੋੜ ਨਹੀਂ ਹੈ, ਤੁਸੀਂ ਜ਼ਰੂਰਤ ਪੂਰੀ ਕਰਦੇ ਹੋ ਇਹ ਠੀਕ ਹੈ, ਓਨੀ ਮੈਨੂੰ ਇਸ ਸੇਵਾ ਦੀ ਜ਼ਰੂਰਤ ਨਹੀਂ ਜਿੰਨੀ ਤੁਹਾਡੇ ਸਾਥ ਦੀ, ਤੁਹਾਡੀ ਗੱਲਬਾਤ ਦੀ, ਤੁਹਾਡੇ ਨਾਲ ਗੱਲਬਾਤ ਕਰਕੇ ਮੇਰਾ ਸਮਾਂ ਜਿਵੇਂ ਵਧੀਆ ਬਤੀਤ ਹੋਵੇਗਾ, ਉਹਨਾਂ ਸਮਾਂ ਮੇਰਾ ਇਕੱਲ ਵਿੱਚ ਨਹੀਂ ਬਤੀਤ ਹੁੰਦਾ। ਇਕੱਲਾ ਤਾਂ ਸਿਆਣੇ ਕਹਿੰਦੇ ਨੇ ਕਿ ਰੁੱਖ ਵੀ ਨਹੀਂ ਹੋਣਾ ਚਾਹੀਦਾ, ਕਿਉਂਕਿ ਉਹਦੀ ਕੋਈ ਸੇਫਟੀ ਨਹੀਂ, ਨਾ ਹੀ ਇਕੱਲੇ ਰੁੱਖ ਦੇ ਥੱਲੇ ਕੋਈ ਛਾਵੇਂ ਬਹਿੰਦਾ ਹੈ। ਕਈ ਵਾਰ ਆਪਾਂ ਤੁਰੇ ਜਾਂਦੇ ਹੋਈਏ ਨਾ ਕਿਤੇ, ਅਤੇ ਸੰਘਣੀ ਛਾਂ ਵੇਖ ਕੇ ਖਲੋਨੇ ਹਾਂ ਕਿ ਜਿੱਥੇ ਵਾਹਵਾ ਰੌਣਕ ਜੀ ਹੋਵੇ, ਵਧੀਆ ਜਿਹਾ ਵਾਤਾਵਰਨ ਹੋਵੇ, ਉੱਥੇ ਜਾ ਕੇ ਖਲੋਨੇ ਹਾਂ। ਇਕੱਲੇ ਰੁੱਖ ਨੂੰ ਵੀ ਕੋਈ ਨਹੀਂ ਪੁੱਛਦਾ ਜਾਂ ਉਹਦੀ ਵੀ ਕੋਈ ਛਾਇਆ ਨਹੀਂ ਮਾਣਦਾ, ਇਸੇ ਤਰ੍ਹਾਂ ਇਕੱਲ ਜ਼ਿੰਦਗੀ ਵਿੱਚ ਬੰਦੇ ਨੂੰ ਇੱਥੋਂ ਤੱਕ ਤੰਗ ਕਰ ਦਿੰਦਾ ਹੈ ਕਿ ਬੰਦਾ ਕਈ ਵਾਰ ਕਹਿੰਦਾ ਹੈ ਕਿ ਇਹਦੇ ਨਾਲੋਂ ਤਾਂ ਨਾ ਹੋਣਾ ਚੰਗਾ, ਜੇ ਕੋਈ ਗੱਲਬਾਤ ਸੁਣਨ ਵਾਲਾ ਨਹੀਂ। ਹੁਣ ਸਮਝਣ ਦਾ ਯਤਨ ਕਰੀਏ ਕਿ ਹੁਣ ਆਪਾਂ ਗੁਰੂ ਦਾ ਅਦਬ ਸਤਿਕਾਰ ਸਾਰੇ ਕਰਦੇ ਹਾਂ, ਪਰ ਜਦੋਂ ਬਾਪੂ ਆਵਾਜ਼ ਮਾਰ ਕੇ ਸਾਨੂੰ ਕੋਈ ਗੱਲ ਸਮਝਾਉਣਾ ਚਾਹੁੰਦਾ ਹੈ ਅਸੀਂ ਉਦੋਂ ਕੰਨ ਵਲੇਟ ਲਈਏ ਤਾਂ ਬਾਪੂ ਨੂੰ ਚੰਗਾ ਨਹੀਂ ਲੱਗੇਗਾ। ਸਤਿਗੁਰੂ ਨੂੰ ਮੰਨਣਾ ਹੋਰ ਗੱਲ ਹੈ, ਸਤਿਗੁਰੂ ਦੀ ਜਦੋਂ ਮੰਨਾਂਗੇ ਨਾ, ਜਦੋਂ ਸਾਨੂੰ ਗੁਰੂ ਸਾਹਿਬ ਆਵਾਜ਼ ਮਾਰਦੇ ਅਸੀਂ ਦੌੜ ਕੇ ਗੁਰੂ ਕੋਲ ਆਈਏ, ਸਤਿਗੁਰੂ ਫਿਰ ਸਾਨੂੰ ਜਿਹੜੇ ਬਚਨ ਬਖਸ਼ਿਸ਼ ਕਰਦੇ ਆ ਉਹ ਬਾਪੂ ਕੋਲੋਂ ਸੁਣੀਏ, ਸਤਿਗੁਰੂ ਦੇ ਕੋਲੋਂ ਸੁਣ ਕੇ ਅਤੇ ਕਹੀਏ ਬਾਪੂ ਜੀ ਸੱਤ ਵਚਨ ਅਸੀਂ ਇਹ ਬਚਨ ਮੰਨਦੇ ਹਾਂ, ਹੌਲੀ ਹੌਲੀ ਉਹਨਾਂ ਬਚਨਾਂ ਨੂੰ ਮੰਨਣ ਦਾ ਯਤਨ ਕਰੀਏ। ਜਿਸ ਦਿਨ ਅਸੀਂ ਗੁਰੂ ਦੇ ਦੱਸੇ ਹੋਏ ਬਚਨ ਆਪਣੇ ਜੀਵਨ ਵਿੱਚ ਕਮਾਉਣੇ ਸ਼ੁਰੂ ਕਰ ਦਿੱਤੇ, ਸਮਝ ਲਓ ਕਿ ਗੁਰੂ ਪ੍ਰਸੰਨ ਹੋ ਗਿਆ, ਜਿਵੇਂ ਸਾਡਾ ਬਾਪੂ ਜਾਂ ਸਾਡੀ ਮਾਤਾ ਜਦੋਂ ਕੋਈ ਅਸੀਂ ਉਹਦੀ ਗੱਲ ਮੰਨੀਏ ਜਿਵੇਂ ਉਹ ਖੁਸ਼ ਹੁੰਦੇ ਆ ਨਾ, ਉਹ ਪ੍ਰਸੰਨ ਹੁੰਦੇ ਆ, ਬਿਲਕੁਲ ਇਸੇ ਤਰ੍ਹਾਂ ਸਤਿਗੁਰੂ ਵੀ ਬਹੁਤ ਪ੍ਰਸੰਨ ਹੋਣਗੇ
ਜਦੋਂ ਅਸੀਂ ਉਹਨਾਂ ਦੀ ਗੱਲ ਸੁਣ ਕੇ ਮੰਨਣੀ ਸ਼ੁਰੂ ਕਰ ਦਿੱਤੀ। ਤਾਂ ਹੀ ਤਾਂ ਸਤਿਗੁਰੂ ਪਾਤਸ਼ਾਹ ਜੀ ਨੇ ਸੁਣਿਆ ਮੰਨਿਆ ਮਨ ਕੀਤਾ ਭਾਵ ਇਹ ਬਚਨ ਵਿਚਾਰੇ ਨੇ ਸੁਣਦੇ ਹਾਂ ਅਸੀਂ ਜਿਨ੍ਹਾਂ ਨੇ ਸੁਣਿਆ ਹੈ ਅਤੇ ਮੰਨਿਆ ਹੈ ਅਤੇ ਮਨ ਵਿੱਚ ਪਿਆਰ ਭਾਵਨਾ ਬਣਾਈ। ਜਦੋਂ ਅਸੀਂ ਸੁਣਾਂਗੇ ਪਿਆਰ ਤਾਂ ਫਿਰ ਹੀ ਅੰਦਰ ਬਣੇਗਾ ਨਾ, ਜੇ ਤਾਂ ਸੁਣ ਕੇ ਅਣਸੁਣੀ ਕਰ ਦਿੱਤੀ ਫਿਰ ਅੰਦਰ ਥੋੜ੍ਹੀ ਕੋਈ ਪਿਆਰ ਬਣਨਾ ਗੁਰੂ ਦੇ ਪ੍ਰਤੀ। ਅਤੇ ਜਿਹਦੇ ਪ੍ਰਤੀ ਸਾਡਾ ਪਿਆਰ ਨਹੀਂ, ਜੇ ਸਾਡਾ ਉਹਦੇ ਨਾਲ ਪਿਆਰ ਨਹੀਂ ਤਾਂ ਉਹਦਾ ਮਨ ਸਾਡੇ 'ਤੇ ਕਿਵੇਂ ਮੰਨੇਗਾ। ਇਸੇ ਤਰ੍ਹਾਂ ਸਤਿਗੁਰੂ ਕਹਿੰਦੇ ਆ ਕਿ ਹੇ ਸੂਹੇ ਰੰਗ ਵਾਲੀਏ, ਹੇ ਸਤਸੰਗੀ ਜਨੋ, ਹੇ ਪਰਮਾਤਮਾ ਦੇ ਨਾਲ ਅਭੇਦ ਹੋਣ ਵਾਸਤੇ ਇਸ ਮਨੁੱਖਾਂ ਦੀ ਇਹਨੂੰ ਪ੍ਰਾਪਤ ਕਰਕੇ ਗੁਰੂ ਦੇ ਦੱਸੇ ਹੋਏ ਮਾਰਗ 'ਤੇ ਚੱਲਣ ਵਾਲਿਓ, ਇਹ ਮਾਰਗ 'ਤੇ ਚੱਲਿਆ ਹੋਇਆ ਤਾਂ ਹੀ ਸਫਲ ਹੈ ਜੇ ਅਸੀਂ ਮਨੋ ਪਰਮਾਤਮਾ ਦੇ ਨਾਮ ਨੂੰ, ਗੁਰੂ ਦੇ ਨਾਮ ਨੂੰ ਮੰਨਾਂਗੇ। ਸਤਿਗੁਰੂ ਪਾਤਸ਼ਾਹ ਬਖਸ਼ਿਸ਼ ਕਰਦੇ ਨੇ ਕਿ ਸਤਿਗੁਰ ਆਪਣਾ ਮਨਾਏ ਲੈ, ਆਪਣੇ ਸਤਿਗੁਰੂ ਨੂੰ ਮਨਾ ਲੈ। ਜੇ ਸਤਿਗੁਰੂ ਮੰਨ ਗਿਆ ਤਾਂ ਜਿਵੇਂ ਵਿਆਹ ਵਾਲੇ ਲਾੜੀ ਜਾਂ ਲਾੜੇ ਨੂੰ ਰੂਪ ਚੜ੍ਹਦਾ, ਆਪਾਂ ਕਹਿੰਦੇ ਹਾਂ ਕਿ ਵੇਖੋ ਕਿੰਨਾ ਰੂਪ ਚੜ੍ਹਿਆ, ਕਿੰਨਾ ਫੱਬ ਰਿਹਾ, ਕਹਿੰਦੇ ਨੇ ਕਿ ਇੱਦਾਂ ਦਾ ਤੇਰੇ ਵੀ ਰੂਪ ਚੜ੍ਹੇਗਾ, ਤੇਰੇ ਵੀ ਰੰਗ ਚੜ੍ਹੇਗਾ, ਤੇਰੇ ਮੂੰਹ ਦੇ ਉੱਤੇ ਛਾਈਆਂ ਨਹੀਂ ਫੈਲਣਗੀਆਂ ਕਿਸੇ ਨਾ ਕਿਸੇ ਭੈ ਨੂੰ ਸਹਿਮ ਨੂੰ ਰੱਖ ਕੇ, ਤੇਰਾ ਚਿਹਰਾ ਵੀ ਦਗਦਾ ਕਰੇਗਾ। ਕਿਉਂ ਅਸੀਂ ਕਹਿੰਦੇ ਹਾਂ ਕਿ ਨਾਮ ਜਪਣ ਵਾਲਿਆਂ ਦੇ ਚਿਹਰੇ 'ਤੇ ਲਾਲੀ ਬੜੀ ਹੁੰਦੀ ਹੈ, ਨੂਰ ਬੜਾ ਹੁੰਦਾ। ਕਾਰਨ ਇਹੀ ਹੈ ਕਿ ਉਹ ਨਾਮ ਦੀ ਕਮਾਈ ਕਰਦੇ ਆ, ਉਹ ਸਿਮਰਨ ਕਰਦੇ ਆ, ਉਹ ਬਾਣੀ ਪੜ੍ਹਦੇ ਆ, ਉਹਨਾਂ ਦੇ ਅੰਦਰ ਸਾਡੇ ਵਾਂਗੂ ਸਾਰੇ ਝੋਰੇ ਨਹੀਂ ਨੇ, ਉਹ ਸਾਡੇ ਵਾਂਗੂ ਕਲਪਦੇ ਨਹੀਂ ਰਹਿੰਦੇ ਚੱਤੇ ਪੈ, ਉਹ ਗੁਰੂ ਦੀ ਰਜ਼ਾ ਵਿੱਚ ਰਹਿੰਦੇ ਆ, ਪਰਮਾਤਮਾ ਦੀ ਰਜ਼ਾ ਵਿੱਚ ਰਹਿੰਦੇ। ਇਸ ਕਰਕੇ ਉਹਨਾਂ ਦੇ ਚਿਹਰੇ ਦਾ ਨੂਰ ਸਾਡੇ ਨਾਲੋਂ ਵੱਖਰਾ ਹੁੰਦਾ, ਅਤੇ ਉਸ ਜਲਾਲ ਨੂੰ, ਉਸ ਚਿਹਰੇ ਦੇ ਨੂਰ ਨੂੰ, ਉਸ ਆ ਚੁੱਕੀ ਨਾਮ ਦੀ ਲਾਲੀ ਨੂੰ ਮੌਤ ਦਾ ਸਹਿਮ, ਮੌਤ ਦਾ ਡਰ ਵੀ ਜਿਹੜਾ ਉਹ ਘੱਟ ਨਹੀਂ ਕਰ ਪਾਉਂਦਾ। ਉਦੋਂ ਵੀ ਲਾਲੀਆਂ ਦਗ ਦਗ ਕਰਦੀਆਂ, ਉਦੋਂ ਵੀ ਚਿਹਰੇ ਮਹਿਕਦੇ ਨੇ ਜਿਹੜੇ ਪਰਮਾਤਮਾ ਦੇ ਗੁਰੂ ਦੇ ਰਸਤੇ 'ਤੇ ਚੱਲਦੇ। ਸੋ ਸਤਿਗੁਰੂ ਪਾਤਸ਼ਾਹ ਬਖਸ਼ਿਸ਼ ਕਰਦੇ ਨੇ ਕਿ ਸਤਿਗੁਰ ਮਨਾਏ ਲੈ, ਸਤਿਗੁਰ ਆਪਣਾ ਮਨਾਏ ਲੈ, ਰੂਪ ਚੜ੍ਹੀ ਤਾਂ ਅਗਲਾ, ਅਗਲੇ ਤੋਂ ਭਾਵ ਬਹੁਤ ਜ਼ਿਆਦਾ, ਦੂਜਾ ਨਾਹੀਂ ਥਾਓ। ਕਹਿੰਦੇ ਨੇ ਕਿ ਫਿਰ ਇਹ ਵੀ ਭਰੋਸਾ ਆਵੇਗਾ ਕਿ ਮੇਰੇ ਵਾਸਤੇ ਮੇਰੇ ਗੁਰੂ ਤੋਂ ਬਗੈਰ ਹੋਰ ਕੋਈ ਦੂਜਾ ਥਾਂ ਨਹੀਂ। ਅਤੇ ਜਦੋਂ ਸਾਡੇ ਅੰਦਰ ਇਹ ਗੱਲ ਆ ਗਈ, ਸਮਝ ਲਓ ਗੁਰੂ ਮੰਨ ਗਿਆ। ਜਦੋਂ ਅਸੀਂ ਕਹਿ ਦਿੱਤਾ, ਦੁਨਿਆਵੀ ਤੌਰ 'ਤੇ ਅਸੀਂ ਕਿਸੇ ਕੋਲ ਕੰਮ ਜਾਈਏ ਨਾ, ਅਤੇ ਜੇ ਆਪਾਂ ਕਹਿ ਦਈਏ ਕਿ ਫਲਾਣੇ ਨੂੰ ਵੀ ਆਖਿਆ, ਢੀਂਗੜੇ ਨੂੰ ਵੀ ਆਖਿਆ, ਕਿ ਤੁਹਾਡੇ ਕੋਲੋਂ ਵੀ ਉਹ ਆਈਏ, ਫਿਰ ਅਗਲਾ ਆਖ ਦਿੰਦਾ ਵੀ ਚੱਲ ਠੀਕ ਹੈ, ਉਹਨਾਂ ਨੂੰ ਵੀ ਆਖਿਆ ਪਹਿਲਾਂ ਉੱਧਰ ਹੀ ਵੇਖ ਲਾ। ਅਤੇ ਜੇ ਆਪਾਂ ਕਹੀਏ ਨਾ ਕਿ ਅਸੀਂ ਤਾਂ ਤੁਹਾਡੀ ਆਸ ਰੱਖ ਕੇ ਆਏ ਹਾਂ, ਸਾਡਾ ਅਸੀਂ ਕਿਤੇ ਨਹੀਂ ਜਾਣਾ, ਬਸ ਤੁਸੀਂ ਸਾਰਨਾ ਸਾਡਾ ਕੰਮ, ਫਿਰ ਅਗਲਾ ਸਵਾਰ ਵੀ ਦਿੰਦਾ, ਉਹਨੂੰ ਪਤਾ ਹੈ ਕਿਹਨੇ ਮੇਰੇ 'ਤੇ ਟੇਕ ਰੱਖੀ ਹੈ। ਬਹੁਤੇ ਘਰਾਂ ਦਾ ਪ੍ਰਾਹੁਣਾ ਕਈ ਵਾਰ ਭੁੱਖਾ ਰਹਿ ਜਾਂਦਾ ਹੈ। ਇਸੇ ਤਰ੍ਹਾਂ ਹੀ ਜੇ ਸਾਡੇ ਮਨ ਵਿੱਚ ਵੀ ਹੋਰ ਹੋਰ ਭਾਵਨਾ ਬੈਠੀ ਹੋਈ ਹੈ ਨਾ, ਆਪਾਂ ਕਹਿੰਦੇ ਕੋਈ ਨਹੀਂ ਗੁਰੂ ਸਾਹਿਬ ਪੂਰਾ ਨਾ ਕਰੂ, ਫਿਰ ਫਲਾੜੇ ਕੋਲ ਵੀ ਜਾ ਕੇ ਵੇਖ ਲਾਂਗੇ, ਢੀਂਗੜੇ ਕੋਲ ਵੀ ਜਾ ਕੇ ਵੇਖ ਲਾਂਗੇ, ਫਿਰ ਨਹੀਂ ਜੇ ਗੱਲ ਬਣਦੀ। ਅਰਦਾਸ ਉਦੋਂ ਹੀ ਪ੍ਰਵਾਨ ਹੁੰਦੀ ਹੈ ਜਦੋਂ ਅਸੀਂ ਗੁਰੂ ਨੂੰ ਗੁਰੂ ਕਰਕੇ ਮੰਨ ਲਈਏ, ਅਤੇ ਸਾਡੇ ਮਨ ਵਿੱਚ ਇਹ ਵਿਚਾਰ ਪੱਕੀ ਹੋ ਜਾਵੇ ਕਿ ਹੁਣ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਤੋਂ ਬਗੈਰ ਸਾਡੇ ਵਾਸਤੇ ਦੂਸਰਾ ਕੋਈ ਥਾਂ ਨਹੀਂ ਹੈ। ਸਤਿਗੁਰੂ ਕਹਿੰਦੇ ਆ ਕਿ ਫਿਰ ਗੁਰੂ ਮੰਨ ਜਾਂਦਾ ਹੈ, ਗੁਰੂ ਫਿਰ ਆਪ ਸਹਾਇਕ ਹੋ ਕੇ ਸਾਡੇ ਕਾਰਜ ਸਵਾਰਦਾ ਹੈ। ਸੋ ਸਤਿਗੁਰੂ ਪਾਤਸ਼ਾਹ ਬਖਸ਼ਿਸ਼ ਕਰਦੇ ਨੇ ਕਿ ਸਤਿਗੁਰ ਆਪਣਾ ਮਨਾਏ ਲੈ, ਰੂਪ ਚੜ੍ਹੀ ਤਾਂ ਅਗਲਾ, ਦੂਜਾ ਨਾਹੀਂ ਥਾਓ, ਐਸਾ ਸ਼ਿੰਗਾਰ ਬਣਾਏ ਤੂੰ। ਕਹਿੰਦੇ ਨੇ ਕਿ ਇਹੋ ਜਿਹਾ ਤੂੰ ਸ਼ਿੰਗਾਰ ਬਣਾ। ਹੁਣ ਜਿਹਨੇ ਗੁਰੂ ਦੀ ਵਿਚਾਰ ਸਰਵਣ ਕਰਨ ਲਈ, ਉਹਨੂੰ ਕਿਸੇ ਨੂੰ ਪੁੱਛਣ ਦੀ ਲੋੜ ਨਹੀਂ ਪੈਂਦੀ ਕਿ ਮੈਂ ਧਰਮ ਦੇ ਮਾਰਗ 'ਤੇ ਚੱਲਣ ਵਾਸਤੇ ਕੀ ਕਰਾਂ, ਕਿਉਂਕਿ ਗੁਰੂ ਸਾਹਿਬ 'ਤੇ ਸਾਰੀ ਗੱਲ ਦੱਸ ਰਹੇ ਆ, ਇੱਕ ਚੱਲਣ ਤੋਂ ਲੈ ਕੇ ਚੱਲਦਿਆਂ ਹੋਇਆ ਕੀ ਕਰਨਾ ਹੈ, ਫਿਰ ਇੱਥੋਂ ਤੱਕ ਦੱਸ ਰਹੇ ਆ ਕਿ ਸ਼ੁਰੂਆਤੀ ਲੱਛਣ ਕੀ ਹੋਣਗੇ ਜਦੋਂ ਤੂੰ ਗੁਰੂ ਦੇ ਮਾਰਗ 'ਤੇ ਸਹੀ ਚੱਲਦਾ ਹੋਵੇਗਾ। ਜੇ ਤੂੰ ਗਲਤ ਚੱਲਦਾ ਹੋਵੇਗਾ ਤਾਂ ਕੀ ਲੱਛਣ ਹੋਣਗੇ। ਸਤਿਗੁਰੂ ਦੱਸ ਹੀ ਰਹੇ ਆ ਦੁਹਾਗਨ ਅਤੇ ਸੁਹਾਗਨ ਦੀ ਉਦਾਹਰਨ ਦੇ ਕੇ, ਹੋਰ ਕਿਵੇਂ ਕੋਈ ਸਮਝਾਵੇ। ਗੁਰੂ ਤੋਂ ਚੰਗੇ ਤਰੀਕੇ ਨਾਲ ਸਾਨੂੰ ਕੋਈ ਨਹੀਂ ਸਮਝਾ ਸਕਦਾ। ਹੋਰ ਇਹਨ ਵਾਸਤੇ ਸਤਿਗੁਰੂ ਕਹਿੰਦੇ ਆ ਕਿ ਜਿਹੜਾ ਆ ਉੱਪਰਲੀਆਂ ਦੋ ਤੂੰ ਪੰਕਤੀਆਂ ਸਰਵਣ ਕਰ ਲਈਆਂ ਨੇ ਨਾ, ਜੇ ਤੂੰ ਇਹ ਸ਼ਿੰਗਾਰ ਬਣਾ ਲਵੇਂ,
ਤਾਂ ਇਹ ਸ਼ਿੰਗਾਰ ਬਣਾਇਆ ਤੇਰਾ ਪ੍ਰਵਾਨ ਚੜ੍ਹੇਗਾ। ਸਤਿਗੁਰੂ ਪਾਤਸ਼ਾਹ ਬਖਸ਼ਿਸ਼ ਕਰਦੇ ਨੇ, ਐਸਾ ਸ਼ਿੰਗਾਰ ਬਣਾਏ ਤੂੰ ਮੈਲਾ ਕਦੇ ਨਾ ਹੋਵਈ। ਕਹਿੰਦੇ ਨੇ ਕਿ ਇਸ ਸ਼ਿੰਗਾਰ ਨੂੰ ਫਿਰ ਕਦੇ ਮੈਲ ਨਹੀਂ ਲੱਗੇ। ਜਿਹੜਾ ਅਸੀਂ ਜੀਵਨ ਵਿੱਚ ਤਮਾਮ ਉਮਰ ਡਰਦੇ ਰਹਿੰਦੇ ਹਾਂ ਨਾ ਕਿ ਕਿਸੇ ਪਾਸਿਓਂ ਕੋਈ ਬਦਨਾਮੀ ਨਾ ਹੋ ਜਾਵੇ, ਜੀਵਨ ਕਿਰ ਨਾ ਜਾਵੇ, ਕਿਤਿਓਂ ਕੋਈ ਐਸਾ ਕੰਮ ਨਾ ਹੋ ਜਾਵੇ ਕਿ ਸਾਡੀ ਸੋਭਾ ਪ੍ਰਤਿਭਾ ਜਿਹੜੀ ਬਣੀ ਹੋਈ ਹੈ ਇਹ ਕਿਤੇ ਖੁਸ ਨਾ ਜਾਵੇ। ਹਰ ਇਨਸਾਨ ਡਰਦਾ, ਹਰ ਇਨਸਾਨ ਦੇ ਮਨ ਵਿੱਚ ਇਹ ਸਹਿਮ ਹੈ। ਪਰ ਸਤਿਗੁਰੂ ਕਹਿੰਦੇ ਆ ਕਿ ਜੇ ਤੂੰ ਮਜੀਠ ਦਾ ਰੰਗ ਲਵਾ ਲਵੇਂਗਾ, ਨਾਮ ਦਾ ਰੰਗ ਤੇਰੇ ਜੀਵਨ ਵਿੱਚ ਚੜ੍ਹ ਗਿਆ, ਤਾਂ ਤੈਨੂੰ ਇਹ ਸਹਿਸਾ ਇਹ ਡਰ ਨਹੀਂ ਰਹੇਗਾ ਕਿ ਮੇਰਾ ਜੀਵਨ ਕਿਤੇ ਕਿਰ ਨਾ ਜਾਵੇ। ਫਿਰ ਇੱਕ ਦ੍ਰਿੜਤਾ ਵਿਸ਼ਵਾਸ ਆਵੇਗਾ ਤੇਰੇ ਅੰਦਰ, ਇੱਕ ਭਰੋਸਾ ਬਣ ਜਾਵੇਗਾ। ਸਤਿਗੁਰੂ ਪਾਤਸ਼ਾਹ ਬਖਸ਼ਿਸ਼ ਕਰਦੇ ਨੇ ਕਿ ਐਸਾ ਸ਼ਿੰਗਾਰ ਬਣਾਏ ਤੂੰ ਮੈਲਾ ਕਦੇ ਨਾ ਹੋਵਈ। ਅਹਿਨਸ ਲਾਗੈ ਭਾਓ, ਅਹਿਨਸ ਤੋਂ ਭਾਵ ਹੈ ਰਾਤ ਦਿਨ, ਨਾ ਹੀ ਤੂੰ ਰਾਤ ਤੈਨੂੰ ਇਸ ਗੱਲ ਦਾ ਡਰ ਲੱਗੇਗਾ ਕਿ ਕਿਤੇ ਮੇਰਾ ਰਾਤ ਪਰਮਾਤਮਾ ਨੂੰ ਮੋਹ ਭੰਗ ਨਾ ਲੱਗ ਹੋ ਜਾਵੇ, ਨਾ ਹੀ ਤੈਨੂੰ ਦਿਨੇ ਕੋਈ ਡਰ ਰਹੇਗਾ। ਸਤਿਗੁਰੂ ਕਹਿੰਦੇ ਆ ਨਾ ਕਿ ਐਸੇ ਵੀ ਹੈਗੇ ਆ ਕਿ ਦਿਨ ਵਿੱਚ ਬਹੁਤ ਸ਼ਰੀਫ ਨੇ, ਜਦੋਂ ਰਾਤ ਹੁੰਦੀ ਹੈ ਫਿਰ ਚੋਰੀਆਂ ਚਕਾਰੀਆਂ ਕਰਨ ਵਾਲੇ ਪਾਸੇ, ਮੰਦ ਕਰਮ ਕਰਨ ਵਾਲੇ ਪਾਸੇ ਤੁਰ ਪੈਂਦੇ ਆ। ਸਤਿਗੁਰੂ ਪਾਤਸ਼ਾਹ ਬਾਣੀ ਵਿੱਚ ਕਹਿੰਦੇ ਆ ਨਾ ਕਿ ਹਰਕਾ ਸਿਮਰਨ ਛੱਡ ਕੇ ਰਾਤ ਜਗਾਵਣ ਜਾਏ, ਸਰਪਣ ਹੋਏ ਕਿ ਉਤਰੈ ਜਾਏ ਆਪਣੇ ਖਾਏ। ਕਹਿੰਦੇ ਨੇ ਕਿ ਜਿਹੜੀਆਂ ਇਸਤਰੀਆਂ, ਕਿਉਂਕਿ ਜਦੋਂ ਕੋਈ ਟੂਣਾ ਟਪਾਣਾ ਕਰਨਾ ਹੈ, ਹਨੇਰੇ 'ਚ ਹੀ ਕਰਨਾ ਹੈ ਨਾ, ਦਿਨੇ ਤਾਂ ਕੋਈ ਕਰ ਨਹੀਂ ਸਕਦਾ, ਕਬੀਰ ਸਾਹਿਬ ਜੀ ਦੇ ਬਚਨ ਨੇ। ਅਤੇ ਰਾਤ ਫਿਰ ਜਾ ਜਾ ਕੇ ਮੜੀਆਂ 'ਚ ਦੀਵੇ ਜਗਾਉਂਦੀਆਂ, ਰਾਤ ਜਗਾਵਣ ਜਾਏ। ਕਹਿੰਦੇ ਨੇ ਕਿ ਐਸੀਆਂ ਇਸਤਰੀਆਂ ਸਪਨੀਆਂ ਬਣ ਕੇ ਜਨਮ ਲੈਂਦੀਆਂ ਅਤੇ ਆਪਣੇ ਬੱਚੇ ਆਪ ਖਾਂਦੀਆਂ। ਹੁਣ ਬਾਣੀ 'ਚ ਕੋਈ ਭੁਲੇਖਾ ਥੋੜ੍ਹੀ ਰੱਖਿਆ ਗਿਆ। ਸਤਿਗੁਰੂ ਕਹਿੰਦੇ ਆ ਕਿ ਜਿਹੋ ਜਿਹੇ ਦਾ ਸਿਮਰਨ ਕਰੇਗਾ ਉਹੋ ਜਿਹਾ ਤੈਨੂੰ ਅਗਲੇ ਪਾਸੇ ਜੀਵਨ ਜਿਉਣ ਵਾਸਤੇ ਮਿਲ ਜਾਣਾ। ਐਸਾ ਤਾਂ ਹੈ ਨਹੀਂ ਕਿ ਤੂੰ ਬੀਜਿਆ ਪਾਪ ਕਰਮ ਹੈ ਅਤੇ ਤੈਨੂੰ ਫਲ ਪੁੰਨ ਦੇ ਰੂਪ ਵਿੱਚ ਮਿਲੇਗਾ। ਜੇ ਤੂੰ ਪਾਪ ਕਰਮ ਕੀਤਾ ਹੋਇਆ ਹੈ ਤਾਂ ਤੈਨੂੰ ਉਹਦਾ ਫਲ ਮਿਲ ਜਾਣਾ, ਜੇ ਤੂੰ ਪੁੰਨ ਕੀਤਾ ਹੋਇਆ ਹੈ ਤਾਂ ਤੈਨੂੰ ਪੁੰਨ ਦਾ ਫਲ ਮਿਲ ਜਾਵੇਗਾ। ਇਹ ਤਾਂ ਕਰਮਾਂ ਸੰਦੜਾ ਖੇਤ ਹੈ, ਜੋ ਤੂੰ ਕਰਮ ਕਰੇਗਾ ਨਾ ਤਾਂ ਉਹੀ ਖੇਤ ਸਰੀਰ ਜੋ ਬੀਜੀ ਹੈ ਸੋ ਅੰਤ ਕਲਵਾ ਆਏ। ਸਤਿਗੁਰੂ ਕਹਿੰਦੇ ਆ ਕਿ ਜੋ ਤੂੰ ਖੇਤ ਸਰੀਰ ਵਿੱਚ ਬੀਜੇਗਾ ਉਹੀ ਅੰਤ ਨੂੰ ਉੱਗਣਾ ਹੈ, ਉਹੀ ਤੈਨੂੰ ਫਲ ਪ੍ਰਾਪਤ ਹੋਣਾ ਹੈ। ਸੋ ਇਸ ਵਾਸਤੇ ਸਤਿਗੁਰੂ ਕਹਿੰਦੇ ਆ ਕਿ ਜੇ ਤੂੰ ਨਾਮ ਜਪੇਗਾ ਨਾ, ਐਸਾ ਸ਼ਿੰਗਾਰ ਕਰੇਗਾ, ਤਾਂ ਇਹ ਥੋੜ੍ਹੀ ਹੈ ਕਿ ਤੂੰ ਰਾਤ ਔਖਾ ਹੋਏਗਾ ਜਾਂ ਦਿਨੇ ਔਖਾ ਹੋਏਗਾ, ਰਾਤ ਵੀ ਰੰਗ ਲੱਗਾ ਰਹਿਣਾ, ਦਿਨੇ ਵੀ ਲੱਗਾ ਰਹਿਣਾ। ਕਈ ਐਸੇ ਨੇ ਪਰਮਾਤਮਾ ਦੇ ਪਿਆਰੇ ਕਿ ਜਿਨ੍ਹਾਂ ਦਾ ਸੋਣਾ ਵੀ ਭਗਤੀ ਬੰਦਗੀ ਆ, ਜਿਵੇਂ ਆਪਾਂ ਪਿਛਲੇ ਦਿਨਾਂ ਵਿੱਚ ਵੀ ਸਰਵਣ ਕੀਤਾ ਹੈ, ਬਾਬਾ ਠਾਕਰ ਸਿੰਘ ਜੀ ਵਰਗਿਆਂ ਦੀਆਂ ਜਿਹੜੀਆਂ ਐਸੀਆਂ ਆਮ ਕਥਾਵਾਂ ਸੁਣਨ ਨੂੰ ਮਿਲ ਜਾਂਦੀਆਂ ਕਿ ਜਦੋਂ ਸੰਥਿਆ ਕਰਾਉਂਦੇ ਸੀ ਵੇਖਣ ਨੂੰ ਲੱਗਦਾ ਸੀ ਕਿ ਸੌਂ ਗਏ ਆ, ਅਤੇ ਜਦੋਂ ਕਿਤੇ ਬਾਣੀ ਪੜ੍ਹਦੇ ਨੇ ਗਲਤ ਪੜ੍ਹਦੇ ਨਹੀਂ, ਅਤੇ ਉਹਨਾਂ ਨੇ ਉਸੇ ਵੇਲੇ ਉੱਥੋਂ ਸ਼ਬਦ ਪੜ੍ਹ ਦੇਣਾ ਕਿ ਇੱਥੋਂ ਪੜ੍ਹ। ਪਰਮਾਤਮਾ ਦਾ ਸਿਮਰਨ ਕਰਨ ਵਾਲਿਆਂ ਦਾ ਸੌਣਾ ਵੀ ਭਗਤੀ ਹੈ, ਅਤੇ ਸਾਡੇ ਵਰਗਿਆਂ ਦਾ ਜਾਗਣਾ ਵੀ ਜਿਹੜਾ ਹੈ ਉਹ ਜਾਗ ਕੇ ਵੀ ਕੁਝ ਨਹੀਂ ਕਰਦੇ, ਜਾ ਕੇ ਵੀ ਐਵੇਂ ਸਮਾਂ ਜਿਹੜਾ ਬਤੀਤ ਕਰ ਲੈਂਦੇ ਆ। ਸੋ ਇਸ ਵਾਸਤੇ ਕਹਿੰਦੇ ਆ ਕਿ ਇਹ ਨਿਤ, ਇਹ ਤੋਂ ਭਾਵ ਦਿਨ ਅਤੇ ਨਿਤ ਤੋਂ ਭਾਵ ਰਾਤ, ਰਾਤ ਦਿਨ ਤੈਨੂੰ ਪਰਮਾਤਮਾ ਦੇ ਨਾਮ ਦਾ ਰੰਗ ਲੱਗਾ ਰਹੇਗਾ। ਇਹ ਰੰਗ ਜਿਹੜਾ ਫਿਰ ਤੇਰੇ ਜੀਵਨ ਵਿੱਚ ਮੈਲ ਨਹੀਂ ਭਰਨ ਦੇਵੇਗਾ। ਐਸਾ ਸ਼ਿੰਗਾਰ ਬਣਾਏ ਤੂੰ ਮੈਲਾ ਕਦੇ ਨਾ ਹੋਵਈ। ਇਹ ਨਿਤ ਲਾਗੈ ਭਾਉ, ਨਾਨਕ ਸੁਹਾਗਣ ਕਾ ਕਿਆ ਚਿਹਨ ਹੈ। ਚਿਹਨ ਤੋਂ ਭਾਵ ਲੱਛਣ। ਸਤਿਗੁਰੂ ਹੁਣ ਇੱਥੇ ਸਵਾਲ ਰੱਖਦੇ ਆ ਅੱਧੀ ਪੰਕਤੀ ਦੇ ਵਿੱਚ, ਕਹਿੰਦੇ ਕਿ ਜੇ ਨਾਨਕ ਜੀ ਸੁਹਾਗਣ ਦਾ ਹੋਰ ਕਿਹੜਾ ਲੱਛਣ। ਮੰਨ ਲਓ ਕਿ ਉਹ ਸਹੀ ਸੁਹਾਗ ਭਾਗ ਵਾਲੀ ਹੈ, ਤਾਂ ਉਹਦੇ ਕੋਲ ਲੱਛਣ ਤਾਂ ਹੋਵੇਗਾ ਨਾ, ਦੁਹਾਗਣ ਵਾਲਾ ਤਾਂ ਨਹੀਂ ਉਹਦਾ ਕੋਈ ਰੂਪ ਹੁੰਦਾ, ਕੋਈ ਰੰਗ, ਕੋਈ ਲੱਛਣ ਹੁੰਦਾ। ਅਤੇ ਸਤਿਗੁਰੂ ਪਾਤਸ਼ਾਹ ਅੱਧੀ ਪੰਕਤੀ ਵਿੱਚ ਅੱਗੇ ਜਵਾਬ ਦਿੰਦੇ ਆ, ਫਿਰ ਵੇਖੋ ਜਿਹਦੇ ਅੰਦਰ ਕੋਈ ਪਾਪ ਹੈ ਨਾ, ਉਹਦਾ ਚਿਹਰਾ ਕਦੇ ਮਗ ਨਹੀਂ ਸਕਦਾ। ਜਿਹਦੇ ਅੰਦਰ ਕੋਈ ਊਣਤਾਈ ਹੈ, ਘਾਟ ਹੈ, ਉਹਦੇ ਚਿਹਰੇ ਦੀਆਂ ਹਵਾਈਆਂ ਹਰ ਸਮੇਂ ਉੱਡੀਆਂ ਰਹਿੰਦੀਆਂ ਹੈ। ਹੁਣ ਗੁਰੂ ਸਾਹਿਬ ਨੇ ਅੱਧੀ ਪੰਕਤੀ ਸਵਾਲ ਕੀਤਾ ਕਿ ਇਹ ਨਾਨਕ ਜੀ ਸੁਹਾਗਣ ਦਾ ਹੋਰ ਕਿਹੜਾ ਲੱਛਣ ਹੈ, ਕਿੱਥੋਂ ਪਤਾ ਲੱਗੇ ਕਿ ਗੁਰੂ ਦੇ ਮਾਰਗ 'ਤੇ ਚੱਲਿਆ ਹੋਇਆ, ਕਿੱਥੋਂ ਪਤਾ ਲੱਗੇ ਕਿ ਇਹਦਾ ਭਗਤੀ ਕਰਨਾ ਪਖੰਡ ਨਹੀਂ ਹੈ, ਕਿੱਥੋਂ ਪਤਾ ਲੱਗੇ ਕਿ ਇਹ ਉਹ ਨਹੀਂ ਹੈ ਜਿਹਦੇ ਬਾਰੇ ਬਾਣੀ 'ਚ ਲਿਖਿਆ ਕਿ ਬੱਗਾ ਬੱਗੇ ਕੱਪੜੇ
तीर्थ मंझ वसन घुट घुट जिया खावने बगे ना कहिया। कितों पता लगे कि ये वो नहीं है कि गली जिन्ना जप मालिया लोटे हाथ ने बग। कहते हैं कि जिन्ह बारे ये कहा गया है कि इन्होंने भावें जपमालिया गल में पाइया हुई ने हथा में लोटे फड़े हुए ने हर के संतना आकी है बनारस के ठग। कितों पता लगे कि वो ये वो नहीं ने ते कितों पता लगे कि ये उही ने जिन्ह बारे बाणी च दस पाई हुई है जिन्हें सास गिरासना विसर हर नामा मनमंत। कहते हैं कि धन से सही नानका पूर्ण सही संत कितों पता लगे कि उही ने। सतगुरु कहते हैं कि एक पैरामीटर है गुरबाणी की कसौटी जिदे से तू वेख सकता है कि पूर्ण संत है जां एक ठग चोर है जां एक कोई बगले समाधि वाला है कि इन्हें बाहरी तौर पर समाधि लाई हुई है अंदरों ये बगला है। जदों कोई डड्डी मछी आँदी है जिमें बगला झपट मार लेंदा है इदा ये भी लिहाज नहीं करता। सतगुरु अद्धी पंक्ति सवाल कर रहे हैं कहते ने नानक सुहागण का क्या चिन्ह है। फिर अगे जवाब देंगे ने अंदर सच उन्होंने अंदर सच होंदा उन्होंने अंदर कच नहीं होंदा उन्होंने अंदर झूठ नहीं होंदा। वो झूठ का आसरा नहीं लेंदे झूठ बोलते नहीं झूठा लारा नहीं लाते किसी नूं। कहिंदे ने उन्होंने अंदर सच है तो जे अंदर सच है तो फिर बाहर भी तो सच ही प्रगट होगा ना। जिदे अंदर सच है वो बाहर भी सच प्रगट होगा तो जिदे अंदर झूठ है वह बाहर भी झूठ ही प्रगट करेगा। जिमें आप कहने कि एक झूठ को छुपाने वास्ते फिर 100 झूठ होर मारना पैंदा। जे उन्हें सानू कोई झूठ मारिया है झूठा लारा लाया है तो उस झूठ को सिद्ध करने वास्ते वो साढ़े नाल 100 झूठ होर मारेगा। पर सुहागन का असल लक्षण परमात्मा के मार्ग से चलिया होया का असल लक्षण सतगुरु कहिंदे आ कि पहला लक्षण ये अंदर सच मुख उजला उन्हों का मुख उजला होगा सोहना होगा उन्होंने मुखड़े का नूर तेनों दस देगा कि संत है कौन है। वेखो जिहड़े परमात्मा के प्यारे आ ना उन्होंने लागे असं बहना चाहते हाँ कि लागे बहीए सानू आनंद आता उन्होंने कोल बैठे तो कोई वह जे सुभा का मालक हो आप कई बार पासा वटन का यतन करते हैं पता नहीं इन्हें किड़े मूँह कौन है पता नहीं की बोल देवे कौन बहना चाहता यहोजे सुभा वाले दे कोल जिन्हें पता ही नहीं कि बोल देना तो जिन्हें पता है कि गुरु की गल सुना है कोई रब की गल करेगा कोई सत्संग की गल करेगा वो को कहने कि तेरे को बह के तो सत्संग ही हो गया। आप उदा भी बैठे हुई ना दो चार जने कि गुरु की गल चल पवे तो आप कहने कि तेरे को बह के तो सत्संग ही हो गया है। की होया क्योंकि वह परमात्मा की बंदगी वाला है वो को बैठ के सानू आनंद आया वह मुख उजला है वह मुख जड़ा है ऐसा नहीं है कि वह अंदरों कुछ होर तो बहरों कुछ होर है। सतगुरु कहिंदे आ कि अंदर सच मुख उजला खसमै माहे समाए। कहिंदे ने कि ऐसा ही परमात्मा का प्यारा खसम विच समा सकता है जिहदे अंदर सच ते मुख उजला है। जिन मन होर मुख होर से कांडे कच्चिया जिन्हों का मन होर है मुख होर है कहिंदे ने कच्चे कटे जाते हैं उन्होंने प्रवान नहीं किया जाता गुरु के दर उत्ते। इस वास्ते सुहागन का जो लक्षण इस श्लोक के अखीर में सतगुरु पातशाही ने सवाल करके फिर वह जवाब दिता है। यही पंक्तियां समझने की लोड़ है जीवन में धारण करने की लोड़ है। जे ये आप समझ लिया तो सतगुरु मन जाएगा जे सतगुरु मन गया फिर साढ़े ते बख्शिश हो जानी है किसी कोल जाने की जां पुछण की लोड़ ही नहीं पैनी। सतगुरु ने घर बैठे साडी झोली च इन्ना वड्डा खजाना पा दिता कि इस खजाने गुरु वालों दिती हुई मत के अनुसार वरतन का यतन करिए। जीवन जाच गुरबाणी के जो दिती हुई है वो नाल दी होर कितों सानू नहीं मिलनी। तो इस वास्ते सतगुरु कहिंदे नानक सुहागन का क्या चिन्ह है अंदर सच मुख उजला खसमै माहे समाए महला तीजा लोका भी हों सुख भी सुहावेस करी। हुण जदों किसी नूं सच्चाई मिल जाए सच जाणियो अंदरों चीकां दे निकल जांदियां फिर कि मैं की हाँ मैं कित्थे खलोता मैनू ते कुछ होर होना चाहिए।
अंदरों धावां ते निकलदियां ने जरूर। सतगुरू कहिंदे आ जिन्हें ये सुन लिया ना कि सुहागण की है तो फिर उहदे अंदरों एक हूक निकली, एक तरला निकलिया। जिवें कोई बहुता दुखी होवे ना, वरलाप करदा होवे ते वे लोको इदां करके रोंदा है ना, धावां मारदा है। सतगुरु कहिंदे आ कि जदों इस गल दा गुरु ने ज्ञान बख्शिश कीता ते जिहड़े साडे वर्गे कसुंबे दे रंग दे विच उलझे होए सी ना, उहनां दे दिल चों हूक निकली। हूक कहिड़ी है? लोका वे हों सूह वी सूहा वेस करी, वे लोको मैं तां कसुंबे दे रंग विच पै के सूहा वेस कर लिया, बाहरी लिबास भेख धारण कर लिया, मैं तां इहदे रंग विच उलझ के रह गई, मैनूं पता ही ना लगा कि नाम दा रंग की है। मैनू तो इस रंग ने इन्ना उलझाया कि मैं सोचा ही ना कि इहदे तों बगैर भी कोई दुनिया हैगी है। मैं तो पदार्थों की दौड़ दे विच लगा रहा, तमाम उम्र इदा ही लगा दिती, जिन्हें चिर नूं वरतन का टाइम आया ना शरीर साथ देता है। हुण जो कमाया है ये बड़ी वड्डी सच्चाई है कि सारी उम्र बंदा कमाउंदा रहिंदा है, जदों उहनूं भोगण का टाइम आउंदा है ना, बहुता कोई डाक्टर ही डक देंदे है। कट्ठा इस करके कर रहा सी कि मैं किसी समय इहदा आनंद माणांगा, इहदा सुख माणांगा, पर जदों कट्ठे कीते, क्योंकि जे बंदा खर्ची जांदा है नाल नाल भोगदा है, उहनूं वैसे चाहीदा तां इहो ही है कि जो कुछ आपां कमा रहे हाँ उहदा सुख भी मानना करिए। कितने ऐसा ना हो जिहड़ा सतगुरु पातशाह ने बाणी विच लिखा होया कि सूम मैं धन राखण को दिया मुगद कह धन मेरा। कहिंदे ने कि सूम नूं ते धन केवल रखण वास्ते दिता जांदा है, पर वह मूर्ख कहिंदा मेरा है। पर पता उदों लगता है कि जदों उहदा अंत हुंदा है, उहदा मालक खसम कोई होर बन जांदा। सतगुरु कहिंदे आ कि मैं तां पदार्थां दी दौड़ विच, इह जीव वल्लों है जिहड़ा कसुंबे दे रंग विच पिया होया है, उहदी हालत सतगुरु पातशाह बयान कर रहे ने। कहिंदे ने कि जदों ज्ञान दा थोड़ा जिहा प्रकाश उहदे अंदर होया तां उहनूं इह अहसास होया कि जो मैं इकट्ठा कर रहा तां कसुंबे दा कच्चा रंग है। कहिंदे ने कि लोका वे हों सूह वी सूहा वेस करी, मैं तां सूहा वेस कर छड्डिया, भाव कसुंबे दे रंग विच पिया रहा, बहुत सारा दो नंबर का कमा के थोड़ा जिहा गुरु घर निमित कढ दित्ता, सोचा कि गुरु राजी हो गया होना है। सारी उम्र बेईमानी की कमाई करता रहा, थोड़ा जिहा पुन दान करके मैं सोच छड्डिया कि ठीक है मैं कढ दित्ता इधरले बने, गुरु राजी हो गया होना, मन गया होना है। पर गुरु साहब तो कह रहे हैं कि इदा हुंदा ही नहीं है, तेनों अंदरों भी सच्चा होना पवेगा, अंदर कूड़ कबाड़ लैके तू गुरु नूं धोखा थोड़ी दे सकदा है। गुरु कोई आम इंसान थोड़ी है जिहड़ा तेरे बाहरले लिबास तों प्रभावित हो जाएगा। सो इस वास्ते सतगुरु कहिंदे आ कि जदों इस गल का अहसास होया, गुरु ने ज्ञान का प्रकाश किया, तो अंदरों ये हूक निकली, लोका वे हों सूह वी सूहा वेस करी, वेसी सह न पाई कर कर वेस रही। इस वेस के नाल खसम नहीं पाया जाता, मैं तो ये वेस कर करके थक गई हाँ, मैं अज बिल्कुल अक गया हाँ ये कर्म कर करके कि शायद इस करके मैनू परमात्मा खसम मिल पवे, पर इस कल्ले बाहरले ढेक दे नाल खसम नहीं मिलता। जो इस गल का ज्ञान होया तो मेरा सारा किया होया जप तप मैनू इंज लगा कि जिवें सवाह हो गया, मेरा किसी अर्थ ना रहा। क्योंकि सतगुरु बाणी विच इह भी कहिंदे आ कि तू भावें धर्म के नाम के उत्ते करोड़ा कर्म कांड क्यों ना कर लवें, एक दो दी ते गल ही कोई नहीं ना हैगी कि किसी ने एक बार कुवार मिथ लिया तो वो कर लिया। कहिंदे ने इहो जिहे करोड़ा ही तू कर्म कांड कर लवें जिहदे विच धर्म शामिल ना होवे, गुरु की मर्जी शामिल ना होवे, तां तेरे करोड़ा किए हुए जप तप जिहड़े आ उह सवाह दे समान ने। पर जे तू एक परमात्मा का नाम जप लवे सिमरन कर लवे तो तेरे करोड़ा जप तप विचे आ जाते, सारा कुछ हो जाता। एक परमात्मा का सिमरन कर लवे, गुरु के दसे हुए मार्ग के अनुसार चलना शुरू कर देवे। सतगुरु पातशाह बख्शिश करते ने कि वेसी सहो ना पाईऐ कर कर वेस रही, नानक तिनी सहो पाया। ये नानक जी खसम पाया किन्ना ने जदों ध्यान मारिया, एक तो मैं हाँ मेरे वर्गा है जिहड़ा कसुंबे दे रंग विच पिया रहा, दुनियावी कामां विच उलझिया रहा, उह ते खुंझ गया। पाया भी तो होवेगा ना किसी ने इस मार्ग से चले हुए ने, तो सतगुरु पातशाह बख्शिश करते हैं कि नानक तिनी सह पाया जिनी गुर की सिख सुनी। जिहड़ी गल आपां पहला कर रहे
कि हे नानक जी, खसम तो उन्होंने पाया जिन्होंने गुरु की सिख्या सुनी, जिन्होंने गुरु की गल सुनी, जिन्होंने सुन के अनसुनी कर दी, जां गुरु की गल तो सुनी नहीं, हमेशा अपने मन की सुनते रहे, वह तो खुंझ गए, वह तो वेस कर करके थक गए। पर हे नानक जी, पाया भी एक जना ने, किन्हां ने पाया, जिन्हां ने गुरु की सिख्या सुनी। सतगुरु पातशाह कहिंदे मत इन्नी कु उजली हो जाती है, इन्नी कु कीमती विचार इंसान दे हो जाते जदों गुरु की वह गल सुनदा है। मत विच रतन जवाहर मानक, जे एक गुर की सिख सुनी, कहिंदे ने कि मत इन्नी कु उची सुची हो जाती है जिवें रतन जवाहर मानक किसी नूं प्राप्त हो गए होण, जिवें बहुत वड्डे खजाने प्राप्त हो गए होण। पर होनी उदों है जदों गुरु की एक सिख्या सरवण करांगे, एक विचार सरवण करांगे जिहड़ी एक करते दे नाल जोड़दी है। सो इस करके सतगुरु कहिंदे आ कि हे नानक जी, उन्होंने परमात्मा नूं अकाल पुरख वाहिगुरु ने पाया, वाहिगुरु नूं पाया है गुर की सिख सुनी, जिन्हां ने गुरु की सिख्या सरवण कीती है, जिन्हां ने गुरु की गल सुनी है। जो सो सतगुरु पातशाह अगे बख्शिश करदे ने कि जो तिस भाव है सो थीऐ इन बिद कंत मिली, बिद तो भाव है तरीका। कहिंदे ने कि जदों गुरु की सिख्या सुनी तो मन में यह विचार पक्की हुई कि जो तिस भाव है सो थी है, होना मेरे मालक जी उही है जो तुहानू पाउंदा है, यह विश्वास अंदर बनता है। एक तो आप मजबूरी नूं कह देना कि उहदा भाणा जदों कोई ऐसी चीज़ वापर जाती है, जदों बंदे नूं प्राप्तियां दे विचों ही भाणा नज़र आना शुरू हो जाए ना, क्या मैनूं प्राप्त होया भी उहदा भाणा है, फिर समझो कि यह गल पक्की हो गई जिहड़ी इत्थे सतगुरु करना चाहुंदे आ कि जो तिस भाव है सो थी है, उही हुंदा जो तैनूं पाउंदा इह अकाल पुरख वाहिगुरु। तां फिर जे सानूं कुछ प्राप्त भी हुंदा है ना, खुशी नूं भी आपां कहीए कि उहदा भाणा वरत्या, आपां कहिंदे आ कि जदों साडे कोलों कुछ खुस गया उदों कहिंदे आ उहदा भाणा वरत गया, भाणा मनणा पैणा। भाणे तों भाव की है जो रब नूं पाउंदा है, कि रब नूं कल्ली मौत ही पाउंदी है, कि रब नूं नहीं पाउंदा कि जिहनूं मैं पैदा कीता है इहनूं कोई सुख मिले, कि रब नूं नहीं पाउंदा कि जे कोई गमियां विच रो रिहा है तां इहनूं खुशियां भी मिलनियां चाहुंदियां चाहीदियां ने, कि इह तां सानूं मिलदा है कि सानूं पाउंदा है कि असीं खुश रहीए, साडे नाल कुछ माड़ा ना वापरे। भाणा दोवां रूपां विच ही वरतदा है, ते जिहनूं अपनी प्राप्ति दे विचों भी जो कुछ मिल रिहा है ਉਹਦੇ ਵਿੱਚੋਂ ਵੀ ਭਾਣਾ ਨਜ਼ਰ ਆਉਣਾ ਸ਼ੁਰੂ ਹੋ ਜਾਂਦਾ ਹੈ ਨਾ। ਕਹਿੰਦੇ ਨੇ ਕਿ ਸਮਝ ਲਓ ਕਿ ਉਹਨੇ ਗੁਰੂ ਨੂੰ ਮਨਾ ਲਿਆ, ਅਤੇ ਗੁਰੂ ਦੀ ਰਜ਼ਾ ਵਿੱਚ, ਗੁਰੂ ਦੀ ਵਿਚਾਰ ਵਿੱਚ ਉਹਦਾ ਮਨ ਮੰਨ ਗਿਆ। ਸਤਿਗੁਰੂ ਪਾਤਸ਼ਾਹ ਬਖਸ਼ਿਸ਼ ਕਰਦੇ ਨੇ ਕਿ ਜੋ ਤਿਸ ਭਾਵ ਹੈ ਸੋ ਥੀਐ ਇਨ ਬਿਦ ਕੰਤ ਮਿਲੀ। ਕਹਿੰਦੇ ਨੇ ਕਿ ਇਸ ਤਰੀਕੇ ਦੇ ਨਾਲ ਕੰਤ ਮਿਲਦਾ ਹੈ, ਇਸ ਤਰੀਕੇ ਦੇ ਨਾਲ ਪਰਮਾਤਮਾ ਦੇ ਨਾਲ ਮਿਲਾਪ ਹੁੰਦਾ ਹੈ। ਨਹੀਂ ਤਾਂ ਜਦੋਂ ਅਸੀਂ ਖੁੰਝ ਜਾਂਦੇ ਹਾਂ, ਸਤਿਗੁਰੂ ਪਾਤਸ਼ਾਹ ਪੰਜਵੇਂ ਪਾਤਸ਼ਾਹ ਬੜਾ ਸੁੰਦਰ ਇੱਕ ਬਹੁਤ ਪਿਆਰਾ ਇੱਕ ਬਚਨ ਬਖਸ਼ਿਸ਼ ਕਰਦੇ ਆ ਰਾਮਕਲੀ ਰਾਗ ਦੇ ਵਿੱਚ ਸਲੋਕ ਮਹੱਲਾ ਪੰਜਵਾਂ 'ਚ। ਕਹਿੰਦੇ ਨੇ ਕਿ ਇਨਸਾਨ ਫਿਰ ਬੜਾ ਝੁਰਦਾ ਹੈ, ਬਹੁਤ ਪਛਤਾਉਂਦਾ ਹੈ ਕਿ ਮੇਰੇ ਕੋਲੋਂ ਵੇਲਾ ਲੰਘ ਗਿਆ, ਮੈਨੂੰ ਇਸ ਸਮੇਂ ਦੇ ਵਿੱਚ ਪਰਮਾਤਮਾ ਦੀ ਭਗਤੀ ਕਰਨੀ ਚਾਹੀਦੀ ਸੀ। ਉਹ ਕਹਿੰਦਾ ਕਿ ਮਿੱਤਰ ਪਿਆਰਾ ਨਾਨਕ ਜੀ ਮੈਂ ਛੱਟ ਗਵਾਇਆ। ਇਹ ਨਾਨਕ ਜੀ ਜਿਹੜਾ ਮਿੱਤਰ ਪਿਆਰਾ, ਜਿਹਨੇ ਮੇਰੇ ਜੀਵਨ ਨੂੰ ਬਦਲਣਾ ਸੀ, ਜਿਹਨੇ ਮੈਨੂੰ ਜੀਵਨ ਦਾਨ ਦਿੱਤਾ, ਜਿਹਨੇ ਮੇਰੇ ਉੱਤੇ ਏਡੀ ਵੱਡੀ ਬਖਸ਼ਿਸ਼ ਕੀਤੀ, ਮੈਂ ਉਹ ਛੱਡ ਗਵਾਇਆ। ਮੈਂ ਤਮਾਮ ਉਮਰ ਉਹਦੇ ਪਿਆਰ ਤੋਂ ਬਗੈਰ ਜੀਵਿਆ, ਮੈਂ ਤਮਾਮ ਉਮਰ ਉਹਦੀ ਗੱਲ ਮੰਨਣ ਤੋਂ ਬਗੈਰ ਚੱਲਦਾ ਰਿਹਾ, ਪਰ ਇਹ ਛੱਡਿਆ ਕਿਉਂ? ਜਿਹੜੀ ਗੱਲ ਆਪਾਂ ਇਸ ਸੂਹੇ ਰੰਗ ਦੇ, ਕੁਸੁੰਬੇ ਦੇ ਰੰਗ ਦੀ ਸਰਵਣ ਕਰ ਰਹੇ ਹਾਂ, ਇੱਥੇ ਵੀ ਪੰਜਵੇਂ ਪਾਤਸ਼ਾਹ ਕਹਿ ਰਹੇ ਨੇ ਮਿੱਤਰ ਪਿਆਰਾ ਨਾਨਕ ਜੀ ਮੈਂ ਛੱਡ ਗਵਾਇਆ, ਰੰਗ ਕਸੁੰਬੇ ਭੁੱਲੀ। ਮੈਂ ਕਸੁੰਬੇ ਦੇ ਰੰਗ ਵਿੱਚ ਪੈ ਕੇ ਉਸ ਮਿੱਤਰ ਪਿਆਰੇ ਨੂੰ ਭੁੱਲ ਗਿਆ, ਤਾਂ ਸੱਜਣ ਕੀ ਮੈਂ ਕੀਮ ਨਾ ਪਾਉਂਦੀ। ਕਹਿੰਦੇ ਨੇ ਕਿ ਮੈਂ ਆਪਣੀ ਤਮਾਮ ਉਮਰ ਐਸੇ ਸੱਜਣ ਦੀ ਸਾਰੀ ਨਹੀਂ ਜਾਣੀ ਜਿਹੜਾ ਸੱਜਣ ਮੇਰਾ ਅਸਲ ਸੱਜਣ ਹੈ, ਜਿਹਦੇ ਨਾਲ ਲੱਗ ਕੇ ਮੇਰਾ ਜੀਵਨ ਸਫਲ ਹੋਣਾ ਹੈ। ਕਹਿੰਦੇ ਨੇ ਕਿ ਉਹਦੀ ਤਾਂ ਮੈਂ ਕਦਰ ਹੀ ਨਹੀਂ ਪਾਈ, ਉਹਦੀ ਤਾਂ ਮੈਂ ਕੀਮਤ ਹੀ ਨਹੀਂ ਪਾਈ। ਉੱਦਾਂ ਵੀ ਆਮ ਜੀਵਨ ਜਿਉਂਦੇ ਹਾਂ ਨਾ, ਕਈ ਵਾਰਾਂ ਜਦੋਂ ਸਾਨੂੰ ਰਿਸ਼ਤਿਆਂ ਦੀ ਕਦਰ ਨਹੀਂ ਹੁੰਦੀ, ਜਦੋਂ ਉਹਨਾਂ ਰਿਸ਼ਤਿਆਂ ਦੇ ਵਿੱਚੋਂ ਸਾਡੇ ਤੋਂ ਕੋਈ ਦੂਰ ਚਲਿਆ ਜਾਵੇ, ਫਿਰ ਆਪਾਂ ਕਹਿੰਦੇ ਹਾਂ ਕਿ ਬੰਦੇ ਦੇ ਜਾਣ ਤੋਂ ਬਾਅਦ ਪਤਾ ਲੱਗਦਾ ਹੈ ਕਿ ਉਹਦਾ ਇੱਥੇ ਸਾਡੇ ਕੋਲ ਹੋਣ ਦਾ ਸੁੱਖ ਕੀ ਸੀ।
ਉਹਨਾਂ ਚਿਰ ਕਈ ਵਾਰ ਸਾਨੂੰ ਰਿਸ਼ਤਿਆਂ ਵਿੱਚੋਂ ਵੀ ਕੜੱਤਣ ਹੀ ਮਹਿਸੂਸ ਹੁੰਦੀ ਹੈ। ਅਸੀਂ ਕਈ ਵਾਰ ਆਪਣਿਆਂ ਦੇ ਵੀ ਮੱਥੇ ਨਹੀਂ ਲੱਗਣਾ ਚਾਹੁੰਦੇ, ਉਹਨਾਂ ਨਾਲ ਵੀ ਚੱਜ ਦੇ ਨਾਲ ਮਿਲਦੇ ਵਰਤਦੇ ਨਹੀਂ, ਪਰ ਜਦੋਂ ਉਹ ਸਹਾਰਾ ਖੁੱਸ ਜਾਂਦਾ ਹੈ ਫਿਰ ਸਾਨੂੰ ਪਤਾ ਲੱਗਦਾ ਹੈ ਕਿ ਇਹਦਾ ਅਸਲ ਮੁੱਲ ਕੀ ਸੀ, ਇਹਦੀ ਕੀ ਕਦਰ ਹੈ। ਪਰਮਾਤਮਾ ਦੀ ਵੀ ਜਿੰਨਾ ਚਿਰ ਅਸੀਂ ਜ਼ਰੂਰਤ ਨਹੀਂ ਨਾ ਮੰਨਦੇ, ਅਸੀਂ ਸਮਝਦੇ ਹਾਂ ਕਿ ਧਰਮ 'ਤੇ ਇੱਕ ਵਾਧੂ ਦਾ ਵਿਸ਼ਾ ਹੈ, ਜਦੋਂ ਕਿ ਸਭ ਤੋਂ ਜ਼ਰੂਰੀ ਵਿਸ਼ਾ ਸਾਡੇ ਜੀਵਨ ਦਾ ਇਹੀ ਹੈ, ਜੀਵਨ 'ਚ ਧਰਮੀ ਹੋਣਾ, ਗੁਰੂ ਦੇ ਦੱਸੇ ਹੋਏ ਮਾਰਗ 'ਤੇ ਚੱਲਣਾ, ਇਹ ਪਹਿਲ ਦੇ ਆਧਾਰ 'ਤੇ ਹੋਣਾ ਚਾਹੀਦਾ ਹੈ। ਪਰ ਅਸੀਂ ਇਹ ਸਮਝ ਬੈਠਦੇ ਹਾਂ ਕਿ ਇਹ ਤਾਂ ਇੱਕ ਵਾਧੂ ਜਿਹਾ ਕੰਮ ਹੈ। ਪਹਿਲਾ ਕੰਮ ਤਾਂ ਸਾਡਾ ਇਹ ਹੈ ਕਿ ਆਪਣੇ ਕਾਰ ਵਿਹਾਰ ਦੁਨਿਆਵੀ ਕੰਮ ਕਾਰ ਕਰਨੇ, ਤਾਂ ਖੁੰਝਦੇ ਹਾਂ। ਸਤਿਗੁਰੂ ਪਾਤਸ਼ਾਹ ਬਖਸ਼ਿਸ਼ ਕਰਦੇ ਨੇ ਕਿ ਤਾਂ ਸੱਜਣ ਕੀ ਮੈਂ ਕੀਮ ਨਾ ਪਾਉਂਦੀ, ਕਹਿੰਦੇ ਨੇ ਕਿ ਮੈਂ ਐਸੇ ਸੱਜਣ ਦੀ ਸਾਰ ਹੀ ਨਹੀਂ ਜਾਣੀ, ਕਦਰ ਨਹੀਂ ਜਾਣੀ, ਹਾਂ ਤੁਧ ਬਿਨ ਅੱਡ ਨਾ ਲਹਿੰਦੀ। ਕਹਿੰਦੇ ਨੇ ਕਿ ਅਸਲੀਅਤ ਤਾਂ ਇਹ ਹੈ ਕਿ ਮੈਂ ਤੇਰੇ ਤੋਂ ਬਗੈਰ ਅੱਧੀ ਦਮੜੀ ਅੱਧੀ ਕੌਡੀ ਦਾ ਵੀ ਮੁੱਲ ਨਹੀਂ ਰੱਖਦੀ। ਇਸ ਜੀਵ ਦਾ ਪਰਮਾਤਮਾ ਤੋਂ ਬਗੈਰ ਅੱਧੀ ਕੌਡੀ ਮੁੱਲ ਨਹੀਂ ਹੈ। ਜੇ ਇਸ ਗੱਲ ਨੂੰ ਸਮਝਣਾ ਹੈ ਤਾਂ ਜਦੋਂ ਪਰਮਾਤਮਾ ਦੀ ਦਿੱਤੀ ਹੋਈ ਦਾਤ ਸਵਾਸ ਅੰਦਰੋਂ ਨਿਕਲ ਜਾਂਦੇ ਆ, ਉਦੋਂ ਸਰੀਰ ਦਾ ਹੋਣ ਵਾਲਾ ਹਸ਼ਰ ਸਾਡੇ ਸਾਹਮਣੇ ਹੋਣਾ ਚਾਹੀਦਾ ਹੈ ਕਿ ਉਦੋਂ ਕਿੰਨੀ ਕੁ ਕੀਮਤ ਹੁੰਦੀ ਹੈ ਇਸ ਸਰੀਰ ਦੀ। ਜਿੰਨਾ ਬਦਲੇ ਅਸੀਂ ਸਾਰੀ ਉਮਰ ਤਮਾਮ ਉਮਰ ਇਸ ਸਰੀਰ ਨੂੰ ਖਪਾ ਦਿੰਦੇ ਹਾਂ, ਉਹ ਵੀ ਵਿਚਾਰੇ ਇਸ ਸਰੀਰ ਨੂੰ ਨਹੀਂ ਰੱਖ ਪਾਉਂਦੇ। ਕਿਉਂ? ਕਿਉਂਕਿ ਇਹਦੇ ਅੰਦਰੋਂ ਬੇਸ਼ਕੀਮਤੀ ਸਰਮਾਇਆ ਨਿਕਲ ਗਿਆ, ਇਹਦੇ ਅੰਦਰੋਂ ਪਰਮਾਤਮਾ ਦੀ ਬਖਸ਼ੀ ਹੋਈ ਜੋਤ ਸਮਾਪਤ ਹੋ ਗਈ ਹੈ, ਹੁਣ ਇਹ ਅੱਧੀ ਕੌਡੀ ਦਾ ਵੀ ਨਹੀਂ ਹੈ। ਜਿੱਥੇ ਇਹਦੇ ਇੱਕ ਬੋਲ ਦਾ ਲੱਖਾਂ ਮੁੱਲ ਸੀ, ਆਪਾਂ ਕਈ ਵਾਰ ਕਹਿੰਦੇ ਨਾ ਕਿ ਤੇਰੀ ਗੱਲ ਲੱਖ ਰੁਪਈਏ ਦੀ ਹੈ, ਕਹਿਣ ਤੋਂ ਭਾਵ ਕਿ ਇਹ ਪਹਿਲਾਂ ਬੜੀਆਂ ਕੀਮਤੀ ਗੱਲਾਂ ਕਰਦਾ ਜਦੋਂ ਜੀਉ ਇਹਦੇ ਵਿੱਚ ਵੱਸਦਾ, ਜਦੋਂ ਪਰਮਾਤਮਾ ਦੀ ਦਿੱਤੀ ਹੋਈ ਚੇਤਨਾ ਇਹਦੇ ਵਿੱਚ ਚੱਲਦੀ ਹੈ, ਪਰ ਜਦੋਂ ਉਹ ਨਿਕਲ ਜਾਂਦੀ ਹੈ ਫਿਰ ਇਹ ਕਿਸੇ ਕੀਮਤ ਦਾ ਨਹੀਂ। ਇਸ ਵਾਸਤੇ ਸਤਿਗੁਰੂ ਕਹਿੰਦੇ ਆ ਕਿ ਹਕੀਕਤ ਤਾਂ ਇਹ ਸੀ ਕਿ ਮੈਂ ਇਹ ਅਕਾਲ ਪੁਰਖ ਵਾਹਿਗੁਰੂ ਤੁਹਾਡੇ ਤੋਂ ਬਗੈਰ ਅੱਧੀ ਦਮੜੀ ਅੱਧੀ ਕੌਡੀ ਦਾ ਵੀ ਨਹੀਂ ਹੈ, ਪਰ ਮੈਂ ਆਪਣੇ ਆਪ ਨੂੰ ਬਹੁਤ ਕੁਛ ਸਮਝ ਛੱਡਿਆ, ਤੁਹਾਡੀ ਮੈਂ ਜ਼ਰੂਰਤ ਹੀ ਮਹਿਸੂਸ ਨਾ ਕੀਤੀ, ਇਸ ਕਰਕੇ ਮੈਂ ਮਿੱਤਰ ਪਿਆਰਾ ਨਾਨਕ ਜੀ, ਮਿੱਤਰ ਪਿਆਰਾ ਨਾਨਕ ਜੀ ਮੈਂ ਛੱਡ ਗਵਾਇਆ, ਰੰਗ ਕੁਸੁੰਬੇ ਭੁੱਲੀ, ਮੈਂ ਕੁਸੁੰਬੇ ਦੇ ਰੰਗ ਵਿੱਚ ਭੁੱਲ ਗਈ। ਸੋ ਸਤਿਗੁਰੂ ਪਾਤਸ਼ਾਹ ਇਸ ਪਾਵਨ ਪਵਿੱਤਰ ਅੱਜ ਦੀ ਵਿਚਾਰ ਵਿੱਚ ਵੀ ਸਾਨੂੰ ਰੱਬ ਦੇ ਨੇੜੇ ਕਰਨਾ ਚਾਹੁੰਦੇ ਆ ਕਿ ਪਰਮਾਤਮਾ ਦੇ ਨੇੜੇ ਹੋ, ਗੁਰੂ ਦੀ ਗੱਲ ਮੰਨ, ਗੁਰੂ ਦੀ ਗੱਲ ਮੰਨ ਕੇ ਜੇ ਤੂੰ ਪਰਮਾਤਮਾ ਦੇ ਨੇੜੇ ਹੋਵੇਗਾ ਤੇਰਾ ਵਿਛੋੜਾ ਕਦੇ ਨਹੀਂ ਪਵੇਗਾ, ਤੈਨੂੰ ਉਹ ਕੰਤ ਪਿਆਰਾ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਮਿਲ ਜਾਵੇਗਾ ਜਿਹੜਾ ਬਹੁਤ ਵੱਡੀ ਸਮਰੱਥਾ ਵਾਲਾ ਹੈ, ਜਿਹਦੇ ਵਿੱਚ ਕੋਈ ਉਕਾਈ ਕੋਈ ਊਣਤਾਈ ਨਹੀਂ ਹੈ। ਸੋ ਇਹਦਾ ਨਿਰਣਾ ਪੌੜੀ ਵਿੱਚ ਅੱਗੇ ਸਤਿਗੁਰੂ ਕਰਦੇ ਆ, ਪੌੜੀ ਹੁਕਮੀ ਸ੍ਰਿਸ਼ਟ ਸਾਜੀਅਨ ਬਹੁ ਭਿੱਤ ਸੰਸਾਰਾ। ਉਸ ਅਕਾਲ ਪੁਰਖ ਵਾਹਿਗੁਰੂ ਨੇ ਆਪਣੇ ਹੁਕਮ ਵਿੱਚ ਹੀ ਇਹ ਸ੍ਰਿਸ਼ਟੀ ਸਾਜੀ ਹੋਈ ਹੈ। ਬਹੁ ਭਿੱਤ ਸੰਸਾਰਾ ਤੋਂ ਭਾਵ ਹੈ ਕਿ ਬੜੀਆਂ ਭਾਤਾਂ ਦਾ ਸੰਸਾਰ ਸਾਜਿਆ ਹੋਇਆ। ਜ਼ਰੂਰੀ ਨਹੀਂ ਹੈ ਕਿ ਜਿੰਨੇ ਜੀਵ ਪਰਮਾਤਮਾ ਨੇ ਪੈਦਾ ਕੀਤੇ ਆ ਸਾਰੇ ਤੈਨੂੰ ਚੰਗੇ ਲੱਗਣ, ਪਰ ਇਹ ਵੀ ਸੱਚ ਹੈ ਕਿ ਪਰਮਾਤਮਾ ਦੀ ਪਿਆਰੀ ਕੀਤੀ ਹੋਈ ਅੰਸਮੰਸ ਪਰਮਾਤਮਾ ਨੂੰ ਪਿਆਰੀ ਲੱਗਦੀ ਹੈ। ਤੂੰ ਘਿਰਨਾ ਕਰ ਸਕਦਾ ਹੈ ਕਿਸੇ ਨਾ ਕਿਸੇ ਦੇ ਨਾਲ, ਤੇਰੀ ਕਿਸੇ ਨਾਲ ਨਫ਼ਰਤ ਹੋ ਸਕਦੀ ਹੈ, ਤੇਰਾ ਕਿਸੇ ਨਾਲ ਵੈਰ ਵਿਰੋਧ ਹੋ ਸਕਦਾ ਹੈ, ਪਰ ਪਰਮਾਤਮਾ ਦਾ ਕਿਸੇ ਨਾਲ ਕੋਈ ਵੈਰ ਨਹੀਂ ਹੈ ਕਿਉਂਕਿ ਉਹ ਨਿਰਵੈਰ ਹੈ, ਉਹ ਕਿਸੇ ਨਾਲ ਵੈਰ ਰੱਖਦਾ ਹੀ ਨਹੀਂ। ਹਾਂ ਇਹ ਜ਼ਰੂਰ ਹੈ ਕਿ ਜਦੋਂ ਤੂੰ ਇਹ ਸ੍ਰਿਸ਼ਟੀ ਨੂੰ ਤੱਕੇਗਾ ਨਾ ਤਾਂ ਤੈਨੂੰ ਭਿੰਨ ਭਿੰਨ ਤਰ੍ਹਾਂ ਦੇ ਲੋਕ ਨਜ਼ਰ ਆਉਣਗੇ, ਕਿਉਂਕਿ ਉਹਨੇ ਸਾਜੀ ਬੜੇ ਭਾਂਤਾਂ ਦੀ ਹੈ, ਬੜੀਆਂ ਕਿਸਮਾਂ ਬੜੀਆਂ ਨਸਲਾਂ ਬੜੀਆਂ ਜਿਨਸਾਂ ਬੜੀਆਂ ਜਾਤੀਆਂ ਇਹਦੇ ਵਿੱਚ ਵੱਖਰੀਆਂ ਵੱਖਰੀਆਂ ਜੂਨਾਂ ਦੀਆਂ ਅੱਗੇ ਕਿਸਮਾਂ ਨੇ, ਇਸ ਕਰਕੇ ਉਹਨੇ ਬੜੇ ਭਾਂਤਾਂ ਦੀ ਇਹ ਸ੍ਰਿਸ਼ਟੀ ਸਾਜੀ ਹੋਈ ਹੈ ਅਤੇ ਸਾਜੀ ਉਹਨੇ ਆਪਣੇ ਹੁਕਮ ਦੇ ਨਾਲ ਹੈ। ਹੁਕਮੀ ਸ੍ਰਿਸ਼ਟ ਸਾਜੀ ਹਨ ਬਹੁ ਭਿੱਤ ਸੰਸਾਰਾ, ਬੜੇ ਭਾਤਾਂ ਦਾ ਸੰਸਾਰ ਉਹਨੇ ਸਾਜ ਦਿੱਤਾ ਹੈ। ਹੁਕਮੀ ਸ੍ਰਿਸ਼ਟ ਸਾਜੀਅਨ ਬਹੁ ਭਿੱਤ ਸੰਸਾਰਾ, ਤੇਰਾ ਹੁਕਮ ਨਾ ਜਾਪੀ ਕੇਤੜਾ। ਹੇ ਅਕਾਲ ਪੁਰਖ ਵਾਹਿਗੁਰੂ, ਤੇਰੇ ਹੁਕਮ ਨੂੰ ਕੋਈ ਬੁੱਝ ਨਹੀਂ ਸਕਦਾ। ਜੇ ਕੋਈ ਆ ਕੇ ਕਿ ਹੁਣ ਮੈਂ ਦੱਸ ਸਕਦਾ ਹੈ ਕਿ ਆਉਣ ਵਾਲੇ ਸਮੇਂ ਵਿੱਚ ਕੀ ਹੋਣਾ ਹੈ, ਐਸਾ ਨਹੀਂ ਹੋ ਸਕਦਾ। ਗੁਰੂ ਸਾਹਿਬਾਨ ਤੋਂ ਬਗੈਰ, ਪਰਮਾਤਮਾ ਦੀ ਪਿਆਰਿਆਂ ਤੋਂ ਬਗੈਰ ਆਉਣ ਵਾਲੇ ਸਮੇਂ ਨੂੰ ਕੋਈ ਬੁੱਝ ਨਹੀਂ ਸਕਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਰੱਬ ਦਾ ਕੀ ਹੁਕਮ ਵਾਪਰਨਾ ਹੈ।
जिहड़े गुरु साहिबान ने, क्योंकि परमात्मा विच ते गुरु विच भेद भिन्न भेद कोई नहीं हुंदा, ते उहदे तों अगे गुरु विच ते गुरु दे प्यारियां विच कोई भिन्न भेद नहीं हुंदा। जिवें एक वार भाई पारो ते भाई जुलका जी तीसरे पातशाह दे सिख ने, जुलका भाई पारो जी जुलका जात जिहड़ी उहनां दी खत्री कुल उहदे विचों पैदा होए ने भाई पारो जी, ते गुरु अमरदास महाराज जी नूं सवाल करता कि सतगुरु पातशाह आनंद की है, ते सतगुरु पातशाह ने क्योंकि आनंद साहिब की बाणी भी रची है, उहदे विच संपूर्ण आनंद का व्याख्यान भी किया होया कि असल आनंद की है, किवें प्राप्त होना है, इस आनंद नूं मानना किवें है। गुरु अमरदास महाराज जी कहन लगे कि भाई पारो जी, जो तुहानूं आ गया है ना, यही आनंद है, इहदे तों अगे कोई आनंद नहीं है। तो भाई पारो जी कहिंदे कि सच्चे पातशाह फिर भी कोई इहदे तों अगली गल, तां गुरु अमरदास महाराज कहन लगे पारो जी फिर अगली गल ते गुरियाई है, गल कर दे दईए। एक है गुरु दे चरणां विच अभेद होना ते गुरु दे दसे हुए बचना दा आनंद मानना, एक है उहदे तों अगे जा के अंत पाउण दा यतन करना। हुण भाई पारो जी ने जदों ये गल कही तो सतगुरु पातशाह ने कहा कि पारो जी ये तो अगे तो गुरियाई है, गल करो दे दीए। तो भाई पारो जी भी क्योंकि गुरु तो सिख विच भी कोई भिन्न भेद नहीं हुंदा, भाई पारो जी कहन लगे कि सतगुरु पातशाह वो तो रामदास जी की है, जेठा जी की है अगली गुरियाई, तो अजे कोई गलबात नहीं चली, कोई फैसला नहीं होया कि अगली गुरियाई किनू देनी है, चौथे पातशाह कौन होणगे। पर भाई पारो नूं पता है गुरु दे हिरदे दा, क्योंकि उहदे विच ते गुरु विच कोई भिन्न भेद ही नहीं, फर्क ही कोई नहीं हैगा। हुण जदों इन्नी गल भाई पारो जी ने कह दित्ती तां सतगुरु गुरु अमरदास महाराज जी कहन लगे पारो जी तुहानूं आउण वाले समें दा आभास हो गया, अनुभव हो गया, हुण कृपा करो शरीर छड्ड दिओ, क्योंकि इह गल जिहड़ी है समें तों पहलां प्रगट नहीं होणी चाहीदी। ਅਤੇ ਸਾਡਾ ਇਤਿਹਾਸ ਹੈ ਕਿ ਭਾਈ ਪਾਰੋ ਜੀ ਨੇ ਉੱਥੇ ਆਪਣਾ ਸਰੀਰ ਤਿਆਗ ਦਿੱਤਾ ਸੀ। ਇਹ ਪਰਮਾਤਮਾ ਦੇ ਪਿਆਰਿਆਂ ਦੀਆਂ ਗੱਲਾਂ ਨੇ, ਉਹ ਜਾਣਦੇ ਨੇ, ਪਰ ਜੇ ਕੋਈ ਆਮ ਇਨਸਾਨ ਆਖੇ ਕਿ ਮੈਂ ਬੁੱਝ ਲਵਾਂਗਾ, ਮੈਨੂੰ ਪਤਾ ਲੱਗ ਜਾਵੇਗਾ ਕਿ ਆਉਣ ਵਾਲੇ ਸਮੇਂ 'ਚ ਕੀ ਹੋ ਸਕਦਾ, ਤਾਂ ਐਸਾ ਨਹੀਂ ਉਹ ਕਰ ਸਕਦਾ, ਕਿਉਂਕਿ ਕਰਤੇ ਦੀ ਗੱਲ ਤਾਂ ਕਰਤਾ ਹੀ ਜਾਣ ਸਕਦਾ ਹੈ, ਗੁਰੂ ਦੀ ਗੱਲ ਤਾਂ ਗੁਰੂ ਜਾਣੇ, ਗੁਰੂ ਦੀ ਗੱਤ ਕੋਈ ਸਾਡੇ ਵਰਗਾ ਆਮ ਬੰਦਾ ਨਹੀਂ ਸਮਝ ਸਕਦਾ, ਉਹਨੂੰ ਸਮਝਣ ਵਾਸਤੇ ਗੁਰੂ ਦਾ ਹੀ ਰੂਪ ਹੋਣਾ ਪੈਂਦਾ, ਗੁਰੂ ਦੇ ਚਰਨਾਂ 'ਚ ਅਭੇਦ ਹੋਣਾ ਪੈਂਦਾ ਹੈ। ਇਹ ਬਿਲਕੁਲ ਅਟੱਲ ਸੱਚਾਈ ਹੈ ਕਿ ਭਾਈ ਪਾਰੋ ਜੀ ਨੇ ਆਪਣਾ ਸਰੀਰ ਉਸੇ ਵੇਲੇ ਸ਼ਾਂਤ ਕਰ ਲਿਆ ਸੀ, ਅਤੇ ਐਸੀਆਂ ਬਖਸ਼ਿਸ਼ਾਂ ਮਿਲੀਆਂ ਭਾਈ ਪਾਰੋ ਜੀ ਦੇ ਪਰਿਵਾਰ ਦੇ ਉੱਤੇ, ਇੰਨੀ ਕਿਰਪਾ ਹੋਈ ਕਿ ਜਿਹੜੇ ਪਹਿਲੇ ਪਿਆਰੇ ਭਾਈ ਦਇਆ ਰਾਮ ਜੀ ਉੱਠੇ ਆ ਨਾ, ਜਦੋਂ ਦਸਵੇਂ ਪਾਤਸ਼ਾਹ ਨੇ ਸੀਸ ਮੰਗੇ ਆ, ਉਹ ਭਾਈ ਪਾਰੋ ਦੀ ਕੁੱਲ ਦੇ ਵਿੱਚੋਂ ਸਨ। ਸਤਿਗੁਰੂ ਨੇ ਜਨਮਾਂ ਜਨਮਾਂਤਰਾਂ ਦਾ ਮਿਲਾਪ ਬਖਸ਼ਿਸ਼ ਕਰ ਦਿੱਤਾ, ਕੁੱਲਾਂ ਤਾਰ ਦਿੱਤੀ। ਅੱਜ ਪਹਿਲੇ ਪਿਆਰੇ ਭਾਈ ਦਇਆ ਸਿੰਘ ਜੀ ਜਦੋਂ ਉੱਠਦੇ ਆ, ਉਦੋਂ ਆਪਾਂ ਇਤਿਹਾਸ ਸਾਰਾ ਸਰਵਣ ਕਰਦੇ ਹਾਂ ਉਹਨਾਂ ਦਿਨਾਂ ਦੇ ਵਿੱਚ ਕਿ ਕਿਵੇਂ ਉਹ ਉੱਠੇ, ਕਿਵੇਂ ਉਹਨਾਂ ਨੇ ਆਪਣੇ ਆਪ ਨੂੰ ਪੇਸ਼ ਕੀਤਾ। ਇਹ ਜਿਹੜਾ ਪਿਆਰ ਸੀ ਭਾਈ ਪਾਰੋ ਨੇ ਗੁਰੂ ਅਮਰਦਾਸ ਜੀ ਦੇ ਵੇਲੇ ਆਪਣੀ ਝੋਲੀ 'ਚ ਪਾਇਆ ਸੀ, ਅਤੇ ਪਾਇਆ ਕਿਵੇਂ, ਜਦੋਂ ਉਹਨਾਂ ਨੇ ਗੁਰੂ ਦੀ ਮੱਤ ਨੂੰ, ਗੁਰੂ ਦੀ ਸਿੱਖਿਆ ਨੂੰ ਧਾਰਨ ਕੀਤਾ ਅਤੇ ਗੁਰੂ ਦੇ ਹੁਕਮ ਨੂੰ ਸੱਤ ਕਰਕੇ ਮੰਨਿਆ। ਇਸ ਕਰਕੇ ਸਤਿਗੁਰੂ ਕਹਿੰਦੇ ਇੱਥੇ, ਕਿਉਂਕਿ ਇਹ ਬਾਣੀ ਵੀ ਗੁਰੂ ਅਮਰਦਾਸ ਜੀ ਮਹਾਰਾਜ ਜੀ ਦੀ ਹੈ ਜੋ ਆਪਾਂ ਸਰਵਣ ਕਰ ਰਹੇ, ਇਹ ਬਚਨ ਵੀ ਉਹਨਾਂ ਦੇ ਬਖਸ਼ਿਸ਼ ਕੀਤੇ ਹੋਏ ਨੇ, ਅਤੇ ਇਤਿਹਾਸਕ ਬਚਨ ਵੀ ਜਿਹੜਾ ਆਪਾਂ ਸਰਵਣ ਕੀਤਾ, ਇਹ ਵੀ ਉਹਨਾਂ ਦਾ ਅਤੇ ਉਹਨਾਂ ਦੇ ਸਿੱਖਾਂ ਦਾ। ਸੋ ਇਹ ਉਹਨਾਂ ਹੀ ਸਮਿਆਂ ਦੇ ਵਿੱਚ ਵਾਪਰੀਆਂ ਹੋਈਆਂ ਸਾਰੀਆਂ ਘਟਨਾਵਾਂ ਨੇ ਜੋ ਆਪਾਂ ਬਾਣੀ ਦੇ ਰਾਹੀਂ ਇਤਿਹਾਸ ਰਾਹੀਂ ਸਰਵਣ ਕਰਦੇ ਹਾਂ। ਸੋ ਸਤਿਗੁਰੂ ਕਹਿੰਦੇ ਆ ਕਿ ਤੇਰਾ ਹੁਕਮ ਨਾ ਜਾਪੀ ਕਿਤੜਾ, ਸੱਚੇ ਅਲਖ ਅਪਾਰਾ। ਇਹ ਨਾਂ ਲੱਖੇ ਜਾਣ ਵਾਲੇ ਪਰਮਾਤਮਾ, ਇਹ ਅਪਾਰਾ ਤੋਂ ਭਾਵ ਬਹੁਤ ਵੱਡੇ, ਪਰੇ ਤੋਂ ਪਰੇ ਪਰਮਾਤਮਾ, ਜਿਤਨਾ ਕੋਈ ਤੁਹਾਡੇ ਵਿੱਚ ਤੁਹਾਡੇ ਨੇੜੇ ਆਉਣ ਦਾ ਯਤਨ ਕਰਦਾ ਹੈ, ਤੁਹਾਡਾ ਅੰਤ ਪਾਉਣ ਦਾ ਯਤਨ ਕਰਦਾ, ਤੁਸੀਂ ਹੋਰ ਵਿਸ਼ਾਲ ਹੁੰਦੇ ਜਾਂਦੇ, ਤੁਹਾਡੀ ਮਹਿਮਾ ਹੋਰ ਅੱਗੇ ਤੋਂ ਅੱਗੇ ਵੱਧਦੀ ਜਾਂਦੀ। ਇੱਕ ਬੁਲਬਲਾ ਸਮੁੰਦਰ ਵਿੱਚ ਪਿਆ ਹੋਇਆ ਬੁਲਬਲਾ ਕੀ ਸਾਗਰ ਦੀ ਸਮੁੰਦਰ ਦੀ ਸਾਰ ਜਾਣ ਪਾਵੇਗਾ, ਜਿਹਦੀ ਉਮਰ ਹੀ ਇੰਨੀ ਨਹੀਂ ਕਿ ਉਹਦਾ ਪਤਾ ਹੀ ਨਹੀਂ ਕਿ ਉਹਨੇ ਕਿੰਨੇ ਸੈਕਿੰਡ ਰਹਿਣਾ। ਦੂਸਰੇ ਪਾਸੇ ਸਾਗਰ ਅਥਾਹ ਹੈ, ਇੱਕ ਬੁਲਬਲਾ ਕੀ ਸਾਰ ਜਾਣ ਸਕੇਗਾ ਜਿਹੜਾ ਸਾਗਰ 'ਚੋਂ ਹੀ ਪੈਦਾ ਹੋਇਆ, ਉਹ 'ਤੇ ਸਾਗਰ 'ਚ ਹੀ ਅਭੇਦ ਹੋ ਸਕਦਾ ਹੈ ਨਾ।
ਉਹਦੀ ਕੀ ਔਕਾਤ ਹੈ ਕਿ ਉਹ ਰੱਬ ਦੇ ਬਾਰੇ ਕੁਝ ਬਿਆਨ ਕਰ ਸਕੇ। ਇਸ ਕਰਕੇ ਸਤਿਗੁਰੂ ਕਹਿੰਦੇ ਆ ਕਿ ਤੁਸੀਂ ਅਲੱਖ ਹੋ, ਤੁਸੀਂ ਪਰੇ ਤੋਂ ਪਰੇ ਹੋ, ਤੁਸੀਂ ਸੱਚੇ ਹੋ, ਅਤੇ ਸਾਡੇ ਵਾਸਤੇ ਇਹ ਬਹੁਤ ਵੱਡੀ ਗੱਲ ਹੈ ਕਿ ਅਸੀਂ ਤੁਹਾਡੇ ਵਿੱਚ ਅਭੇਦ ਹੋ ਜਾਈਏ, ਤੁਹਾਡੇ 'ਚ ਲੀਨ ਹੋ ਜਾਈਏ। ਤੁਹਾਡੇ ਹੁਕਮ ਨੂੰ ਨਹੀਂ ਅਸੀਂ ਬੁੱਝ ਸਕਦੇ ਕਿ ਕਿੱਡਾ ਕੁ ਵੱਡਾ ਹੁਕਮ ਹੈ, ਤੁਸੀਂ ਕਿੰਨੇ ਕੁ ਵਿਸ਼ਾਲ ਹੋ, ਕਿੰਨੇ ਕੁ ਰਹਿਮਤ ਦੇ ਮਾਲਕ ਹੋ। ਤੇਰਾ ਹੁਕਮ ਨਾ ਜਾਪੀ ਕਿਤੜਾ, ਸੱਚੇ ਅਲੱਖ ਅਪਾਰਾ, ਇੱਕ ਨਾ ਨੂੰ ਤੂੰ ਮੇਲ ਲੈ, ਇੱਕ ਨਾ ਨੂੰ ਤੂੰ ਆਪਣੇ ਨਾਲ ਮੇਲ ਲੈਂਦਾ। ਮੇਲਦਾ ਕਿਵੇਂ ਹੈ? ਸਤਿਗੁਰੂ ਪਾਤਸ਼ਾਹ ਉਹ ਵੀ ਅੱਗੇ ਨਿਰਣਾ ਕਰਦੇ ਆ, ਸਤਿਗੁਰੂ ਪਾਤਸ਼ਾਹ ਕਿਰਪਾ ਕਰਦੇ, ਇੱਕ ਨਾ ਨੂੰ ਤੂੰ ਮੇਲ ਲੈ, ਗੁਰ ਸ਼ਬਦ ਵਿਚਾਰਾ, ਗੁਰੂ ਦੇ ਸ਼ਬਦ ਦੀ ਵਿਚਾਰ ਦੇ ਦੁਆਰਾ। ਇਹ ਜਿਤਨੇ ਯਤਨ ਹੁੰਦੇ ਆ ਨਾ ਸਤਸੰਗਤ ਕਰਨ ਦੇ, ਵੱਖਰੇ ਵੱਖਰੇ ਤਰੀਕੇ ਦੇ ਨਾਲ, ਕੋਈ ਬਾਣੀ ਸ਼ਖਸੀ ਤੌਰ 'ਤੇ ਪੜ੍ਹਦਾ, ਨਿਤਨੇਮ ਕਰਦਾ ਹੈ, ਕੋਈ ਵਾਹਿਗੁਰੂ ਵਾਹਿਗੁਰੂ ਗੁਰਮੰਤਰ ਦਾ ਅਭਿਆਸ ਕਰਦਾ ਹੈ, ਕੋਈ ਸੰਗਤੀ ਰੂਪ ਵਿੱਚ ਆ ਕੇ ਬਾਣੀ ਸਰਵਣ ਕਰਦਾ ਹੈ, ਕੋਈ ਕਥਾ ਸਰਵਣ ਕਰਦਾ ਹੈ, ਕੋਈ ਕੀਰਤਨ ਸਰਵਣ ਕਰਦਾ ਹੈ। ਇਹ ਸਾਰੇ ਹੀ ਸ਼ਬਦ ਦੀ ਵਿਚਾਰ ਇਸ ਕਰਕੇ ਹੁੰਦੀ ਹੈ ਕਿ ਅਸੀਂ ਪਰਮਾਤਮਾ ਵਿੱਚ ਲੀਨ ਹੋ ਸਕੀਏ, ਕਿਉਂਕਿ ਸਾਡੀ ਮੰਜ਼ਿਲ ਇਹੀ ਹੈ। ਉਹ ਵੱਖਰੀ ਗੱਲ ਹੈ ਕਿ ਜਿਵੇਂ ਆਪਾਂ ਰੰਭਤਾ ਦੇ ਬਚਨ ਸਰਵਣ ਕੀਤੇ ਆ ਕਿ ਅਸੀਂ ਉਲਝ ਜਾਂਦੇ ਹਾਂ, ਸਾਨੂੰ ਇੰਝ ਲੱਗਦਾ ਕਿ ਅਸੀਂ ਇਸ ਕੰਮ ਵਾਸਤੇ ਨਹੀਂ, ਅਸੀਂ ਤਾਂ ਦੁਨਿਆਵੀ ਕੰਮਾਂ ਵਾਸਤੇ ਜਨਮ ਲਿਆ ਹੈ, ਪਰ ਹਕੀਕਤ ਇਹ ਹੈ ਕਿ ਅਸੀਂ ਆਏ ਇੱਥੇ ਪਰਮਾਤਮਾ ਵਿੱਚ ਰੱਬ ਵਿੱਚ ਅਭੇਦ ਹੋਣ ਵਾਸਤੇ ਹਾਂ। ਅਤੇ ਸਤਿਗੁਰੂ ਕਹਿੰਦੇ ਆ ਕਿ ਸ਼ਬਦ ਦੀ ਵਿਚਾਰ ਦੇ ਦੁਆਰਾ ਤੁਸੀਂ ਇੱਕਨਾਂ ਨੂੰ ਅਤੇ ਆਪਣੇ ਨਾਲ ਮੇਲ ਲੈਂਦੇ ਹੋ। ਇੱਕਨਾਂ ਨੂੰ ਤੂੰ ਮੇਲ ਲਹਿ, ਗੁਰ ਸ਼ਬਦ ਵਿਚਾਰਾ, ਸੱਚ ਰਤੇ ਸੇ ਨਿਰਮਲੇ, ਹਉ ਮੈਂ ਤਜ ਵਿਕਾਰਾ। ਕਹਿੰਦੇ ਨੇ ਕਿ ਜਿਨ੍ਹਾਂ ਨੂੰ ਤੁਸੀਂ ਸ਼ਬਦ ਦੀ ਵਿਚਾਰ ਬਖਸ਼ਿਸ਼ ਕੀਤੀ, ਉਹ ਸੱਚ ਦੇ ਰੰਗ ਵਿੱਚ ਰੰਗੇ ਗਏ। ਸੱਚ ਰਤੇ ਸੇ ਨਿਰਮਲੇ, ਨਿਰਮਲੇ ਤੋਂ ਭਾਵ ਜਿਨ੍ਹਾਂ ਨੂੰ ਮੈਲ ਨਹੀਂ ਲੱਗਦੀ, ਫਿਰ ਜਿਵੇਂ ਤੁਹਾਨੂੰ ਮੈਲ ਨਹੀਂ ਲੱਗਦੀ, ਤੁਸੀਂ ਨਿਰਲੇਪ ਹੋ, ਫਿਰ ਪਰਮਾਤਮਾ ਦੇ ਪਿਆਰੇ ਵੀ ਰਹਿੰਦੇ ਵੀ ਦੁਨੀਆਂ ਦੇ ਵਿੱਚ ਨੇ, ਪਰਿਵਾਰ ਵੀ ਪਾਲਦੇ ਆ, ਸਮਾਜ ਦੇ ਨਾਲ ਵੀ ਉਹਨਾਂ ਦਾ ਨਾਤਾ ਹੁੰਦਾ ਹੈ, ਪਰ ਉਹਨਾਂ ਨੂੰ ਸਮਾਜ ਵਾਲੀ ਮੈਲ ਨਹੀਂ ਲੱਗਦੀ, ਉਹ ਨਿਰਮਲੇ ਹੋ ਜਾਂਦੇ ਆ, ਕਿਉਂਕਿ ਉਹ ਸੱਚ ਦਾ ਰੰਗ ਚੜ੍ਹ ਜਾਂਦਾ ਹੈ। ਸੱਚ ਰਤੇ ਸੇ ਨਿਰਮਲੇ, ਹਉਮੈ ਤਜ ਵਿਕਾਰਾ, ਅਤੇ ਉਹ ਆਪਣੇ ਅੰਦਰੋਂ ਹਉਮੇ ਤਿਆਗ ਦਿੰਦੇ ਆ, ਉਹ ਆਪਣੇ ਅੰਦਰੋਂ ਵਿਕਾਰ ਛੱਡ ਦਿੰਦੇ ਆ। ਉਹ ਸਾਡੇ ਆਮ ਲੋਕਾਂ ਵਾਂਗੂ ਹਉਮੇ ਨਹੀਂ ਕਰਦੇ, ਪੈਰ ਪੈਰ 'ਤੇ ਹੰਕਾਰ ਨਹੀਂ ਕਰਦੇ, ਅਤੇ ਉਹ ਆਪਣੇ ਅੰਦਰ ਵਿਕਾਰਾਂ ਨੂੰ ਪਲਣ ਹੀ ਨਹੀਂ ਦਿੰਦੇ, ਉਹਨਾਂ ਨੂੰ ਪਨਪਣ ਨਹੀਂ ਦਿੰਦੇ। ਵਿਕਾਰ ਵੀ ਆਮ ਇਨਸਾਨ ਦੇ ਅੰਦਰ ਹੁੰਦੇ ਆ, ਅਤੇ ਹਉਮੇ ਵੀ ਆਮ ਇਨਸਾਨ ਦੇ ਅੰਦਰ ਹੁੰਦੀ ਹੈ। ਜੇ ਕੋਈ ਬਾਹਰੀ ਤੌਰ 'ਤੇ ਧਾਰਮਿਕ ਦਿਸਣ ਵਾਲੇ ਵਿੱਚ ਇਹ ਦੋਸ਼ ਨੇ, ਤਾਂ ਸਮਝੋ ਉਹ ਧਾਰਮਿਕ ਨਹੀਂ। ਜਿਵੇਂ ਆਪਾਂ ਸੁਹਾਗਣ ਦੇ ਚਿਹਨ ਤੱਕਣ ਦਾ ਯਤਨ ਕੀਤਾ ਸ਼ਬਦ ਦੇ ਵਿੱਚ, ਕੀ ਨਿਸ਼ਾਨੀ ਹੈ ਸੁਹਾਗਣ ਦੀ? ਪਰਮਾਤਮਾ ਦੇ ਮਾਰਗ 'ਤੇ ਚੱਲਣ ਵਾਲੇ ਦੀ ਕੀ ਨਿਸ਼ਾਨੀ ਹੈ? ਉਹਦੀ ਨਿਸ਼ਾਨੀ ਵੀ ਸਤਿਗੁਰੂ ਪਾਤਸ਼ਾਹ ਨੇ ਦੱਸ ਦਿੱਤੀ, ਅਤੇ ਨਾਲ ਇੱਥੇ ਇਹ ਵੀ ਦੱਸ ਦਿੱਤਾ ਕਿ ਜਿਹੜਾ ਨਿਰਮਲਾ ਹੋ ਗਿਆ, ਉਹਦਾ ਮਤਲਬ ਹੈ ਕਿ ਉਹਦੇ ਅੰਦਰ ਹਉਮੇ ਵੀ ਨਹੀਂ, ਅਤੇ ਉਹਨੇ ਆਪਣੇ ਵਿਕਾਰ ਵੀ ਛੱਡ ਦਿੱਤੇ ਆ। ਸੋ ਸਤਿਗੁਰੂ ਪਾਤਸ਼ਾਹ ਬਖਸ਼ਿਸ਼ ਕਰਦੇ ਨੇ ਕਿ ਸੱਚ ਰਤੇ ਸੇ ਨਿਰਮਲੇ, ਹਉ ਮੈਂ ਤਜ ਵਿਕਾਰਾ, ਜਿਸ ਤੂੰ ਮਿਲੈ ਸੋ ਤੁਧ ਮਿਲੈ, ਸੋਈ ਸਚਿਆਰਾ। ਜਿਵੇਂ ਸਤਿਗੁਰੂ ਪਾਤਸ਼ਾਹ ਨੇ ਜਪਜੀ ਸਾਹਿਬ ਸਵਾਲ ਕੀਤਾ ਕਿ ਕਿਵ ਸਚਿਆਰਾ ਹੋਈ ਹੈ, ਕਿਵ ਕੂੜੈ ਟੁੱਟੈ ਪਾਲ, ਫਿਰ ਸਤਿਗੁਰੂ ਕਹਿੰਦੇ ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਇਹ ਨਾਨਕ ਜੀ, ਜਿਹੜਾ ਹੁਕਮ ਤੇਰੇ ਨਾਲ ਹੀ ਲਿਖਿਆ ਹੋਇਆ ਤੇਰੇ ਜਨਮ ਤੋਂ ਕਿ ਤੂੰ ਪਰਮਾਤਮਾ ਵਿੱਚ ਅਭੇਦ ਹੋਣਾ ਹੈ, ਕਹਿੰਦੇ ਨੇ ਕਿ ਇਸ ਤਰੀਕੇ ਦੇ ਨਾਲ ਇਹ ਕੂੜ ਦੀ ਕੰਧ ਜਿਹੜੀ ਇਹ ਟੁੱਟਣੀ, ਜਿਹੜੀ ਤੇਰੇ ਅਤੇ ਤੇਰੇ ਪਰਮਾਤਮਾ ਦੇ ਦਰਮਿਆਨ ਬਣੀ ਹੋਈ ਹੈ। ਸੋ ਸਤਿਗੁਰੂ ਪਾਤਸ਼ਾਹ ਅੱਜ ਦੀ ਇਸ ਵਿਚਾਰ ਦੇ ਅਖੀਰ ਵਿੱਚ ਵੀ ਇਹੀ ਬਖਸ਼ਿਸ਼ ਕਰ ਰਹੇ ਨੇ ਕਿ ਜਿਸ ਤੂੰ ਮਿਲ ਹੈ ਸੋ ਤੁਧ ਮਿਲੈ। ਜਿਵੇਂ ਪਹਿਲਾਂ ਸ਼ਬਦ ਦੇ ਆਸਰੇ ਮਿਲਣ ਦੀ ਗੱਲ ਆਈ ਹੈ ਕਿ ਸ਼ਬਦ ਦਾ ਆਸਰਾ ਦੇਵੇਂ ਅਤੇ ਤੇਰੇ ਨਾਲ ਜੀਵ ਮਿਲ ਜਾਂਦੇ ਨੇ, ਜਿਹਨੂੰ ਤੂੰ ਆਪਣੇ ਨਾਲ ਮਿਲਾਉਣਾ ਹੈ ਉਹੀ ਤੇਰੇ ਨਾਲ ਮਿਲ ਸਕਦੇ ਆ, ਸੋਈ ਸਚਿਆਰਾ, ਅਤੇ ਮਿਲੇ ਹੋਏ ਹੀ ਸਚਿਆਰ ਕਹਾ ਸਕਦੇ ਆ। ਵਿਛੜਿਆ ਹੋਇਆ ਸਚਿਆਰ ਨਹੀਂ ਕਹਾ ਸਕਦਾ, ਜਿਹੜਾ ਮਿਲਿਆ ਹੋਇਆ ਹੈ ਉਹੀ ਸਚਿਆਰ ਆਪਣੇ ਜੀਵਨ ਵਿੱਚ ਹੋ ਸਕਦਾ ਹੈ। ਸੋ ਸਤਿਗੁਰੂ ਪਾਤਸ਼ਾਹ ਰਹਿਮਤ ਕਰਨ, ਇਤਨੀਆਂ ਕੁ ਵਿਚਾਰਾਂ ਪ੍ਰਵਾਨ ਕਰਿਓ। ਆਓ ਗੁਰੂ ਸਵਾਰਿਓ, ਅੱਜ ਦੀ ਇਸ ਵਿਚਾਰ ਦੀਆਂ ਅਕੀਰਲੀਆਂ ਪੰਕਤੀਆਂ ਪੜ੍ਹ ਕੇ ਫਿਰ ਸਮਾਪਤੀ ਕਰੀਏ। ਸਤਿਗੁਰੂ ਪਾਤਸ਼ਾਹ ਬਖਸ਼ਿਸ਼ ਕਰਦੇ ਨੇ, ਸੱਚ ਰਤੇ ਸੇ ਨਿਰਮਲੇ, ਹਉਮੈ ਤਜ ਵਿਕਾਰਾ, ਜਿਸ ਤੂੰ ਮਿਲੈ ਸੋ ਤੁਧ ਮਿਲੈ,
सोई सचियारा सतगुरु पातशाह रहमत करन। विचारा करते हैं एक नहीं अनेक तरह दियाँ भुला हो गई होनगियाँ, गुरु ते गुरु की संगत बख्शन योग है जी, बख्श लैना। आई हुई संगत का कदम कदम सतगुरु पातशाह लेखे विच लाउण, अपने दरों करों गुरसिखी नाम दान की दात बख्शिश करनी करन। बाणी अते बाणी दे नाल प्यार बनिया रवे तां साडे लोक सुखीए, पर लोक सेले हो सकदे आ। सतगुरु ने अज दी विचार विच वी सानू यही समझाया है कि गुरु नूं मनना भी है ते गुरु दी मननी भी है, गुरु दी गल भी मन